40 लाख रुपया दो तुहानू असी किसी पनामा के जंगल च नहीं जान देंगे, कितने नहीं जान देंगे, सीधी मैक्सीको फ्लैट उतरू तो उतों सीधा तुहानू अमरीका च पहुँचा देंगे। इन्होंने सानू 5 मई 2019 नू सानू इतों दिल्ली तो सवेरे 5:30 बजे चढ़ाता जी। स्पेन के 4 घंटे स्टे हुई जी, सीधा मैक्सीको एयरपोर्ट पर पहुँचाता जी। 50-100 किलोमीटर जाना जी, जद बस रोक लैनी, पुलिस वाले आने, मैक्सीको वाले सानू थले उतार लेने, जिन्हें भी इंडिया वाले थे उन्होंने अपनी गड्डी बिठा लेना। उन्होंने उत्ते सड़क पर छोटी छोटी चौंकी जी बनाई हुई हैं, तो उत्ते ले जाना बिठा देना, तलाशी लेनी जी, बंदे पूरी कपड़े सारे तरह देने भी सानू पैसे दो। 1.5 घंटे बाद जी पुलिस की गड्डी आ गई, पुलिस वाले ने कहते फड़ाया पर सानू उभर हथकड़े कर लो जी, हथकड़े कर ले जी, साड़ियाँ पग्गां खिला लिया, पग्गां खिला के साड़ी तलाशी ली, तलाशी लेके हाथ साढ़े पिछे बन गया, तकड़ी ला के सानू गड्डी च बिठा लिया जी। फिर जो कैंप के जाके जी असं जंट नूं फोन करे, पहला तो कि साढ़े नाल तू क्या कर, चल वह कहता कहता गल करके दसदा, उन्हें मुड़ के साडा फोन नहीं चुका जंट ने जी। सवेरे तो उन्होंने जी दलिया देना जी, इन्ना एक दुध की डब्बी दे देनी है जी, तो पानी दब देंदे उन्हें पीण जी, वह नहाने वास्ते जी इन्ना पानी गर्म आता था। जब फिर असं ते करेट होंगे कपड़े रखने, फिर करेटों के पानी पाना नाल बर्फ पानी, वो फिर वो ठंडा जहा करके पानी कोसा जहा करके नहाना। फिर एक बार ना उत्ते साडी मतलब लड़ाई हो गई काले नाल, रोटी ट्रे रखी साले ने रोटी चक लेनी, ब्रैड चक लेने ट्रे चो, साढ़े इन्ने मुंडे का मतलब लड़ाई चत था जी सारे, सानू फिर पोछो कहने पोछो उधर जी, तो बस बाथरूम जिड्डा कमरा फिर वो बंद कर देने, 15 दिन 20 दिन सजा देने, फिर कपड़े इधर आ लेने, एक बस चादर जी टाइप पतली चादर दे देनी है भी बंदा कोई सूसाइड ना कर ले, कोई कुंडा नहीं उपर कोई कुछ नहीं है। फिर 20 दिन तुम्हें जी बस एक इन्ना को उन्होंने रैक जहा बनाया हुआ, वो ट्रे बना देनी है रोटी वाली प्लेट, 20 दिन तुम्हें बाहर का सूरज नहीं देखने देना है। अज एक हिसाब ने जो गुरबंत पन्नू वकील है जी, $8,000 के करे असं तीन मुंडे ने जस्टिस वाला जरा, हाँ कर ये असं तिना मुंडे ने $8,000 दिता जी। चलो इन्हें पहली बार एक बार गल करी साढ़े नाल, तो कहता भी कोई गल नहीं मैं थोड़े बयान पास करा दूंगा, भी मेरी गरंटी है। जो तरीक है जी जब जज को बैठे हाँ, साढ़ा वकील ही नहीं पहुँचे जी, कोई ये पहुँचे नहीं तरीक से जी, वो कहते भी तुम थोड़ा वकील सू ट्रांसलेशन दिता वा जी। हूँ मखा जी असी सवेरे नाले सुनेहा दिता जी, उत्थे इहदे मुंशी ने फोन चुकया भी साड़ी तरीक अज, वो कहता कोई चक्कर नहीं नहीं आया जी। उस टाइम ना करोना शुरू हो गया था जी, थोड़ा थोड़ा चल पाया करोने का काम, सानू भी डर था जी भी जे कि करोने जो भी मरूंगे तो इंडिया जाके तो मरीए, घर जाके मर जूंगे, फिर तो डेड बॉडी भी नहीं भेजनी, सारे डर गए जी भी कि हूँ टीका ला के मार देन करोना करके, क्योंकि उत्थे असीं देखिया एक दो मुंडा ना साढ़े बैरक के लेके गए, मुंडा वापस नहीं आए दो जी। सत श्री अकाल प्रो पंजाब टीवी ते तुहाडा स्वागत है, मैं हाँ राजवीर सिंह। अक्सर तुसीं सुणदे हो अजकल एजेंटा ने एक तरीका कढ़िया है, कहिंदे कोई डोंकी की लोड़ नहीं, किसी चीज़ की लोड़ नहीं, किसी जंगल दे विच नहीं तुहानू लैके जाना, पर तुहानू अमरीका पहुँचा देंगे। रुपये किन्ने लैंदे ने? 35 लख 40 लख 45 लख। साडे नाल बई मनिंदर ने जिन्हां ने डोंकी लाई, तो एजेंटा कोल भी ऐसियां कोल फसे जिन्हां ने कहा तुसीं 40 लख रुपया दो तुहानू असीं किसी पनामा के जंगल च नहीं जान देंगे, कितने नहीं जान देंगे, सीधी मैक्सीको फ्लैट उतरू तो उतों सीधा तुहानू अमरीका च पहुँचा देंगे। बई 55 लख च आ गया, पर 9 महीने जेल भी कट्टनी पई अमेरिका दे विच, किवें किवें सफर रहा, किहड़ा एजेंट सी, किवें धोखाधड़ी हुई, बई नाल गलबात करते हैं। बई जी स्वागत है जी प्रो पंजाब टीवी ते। पहलां तां ते मेरा पहला सवाल, यह सफ़र शुरू किवें हुंदा भी, मैं अमेरिका जाना है तो इस एजेंट कोलों जाना है तो जाके मैक्सीको तो सीधा अमेरिका चले जाना? ये भाई जी अपने अंबाले का एजेंट से जी, सुरिंदर सिंह छिंदा जी, तो उन्हें पहले उड़े मुंडे भेजे भी साढ़े पिंड भेजे थे, वो पहले काफ़ी टाइम की गलो चले गए जी, पहुँच गए थे। चलो उन्होंने नंबर लेके असी एजेंट नाल गल कर ली, ये गल हुई 40 लख रुपये के जी, भी 30 10 लख रुपये तो पहला, बी बाकी 20 लख मैक्सीको पहुँच गए,
ਵੀ 10 ਲੱਖ ਜਿਹੜਾ ਰਹਿ ਗਿਆ ਬਾਕੀ ਉਹ ਜਦੋਂ ਤੁਸੀਂ ਤੁਹਾਨੂੰ ਸੇਫ ਕੱਢੂਗੇ ਅਸੀਂ ਜਦੋਂ ਅਸੀਂ ਆਪਣੇ ਬੰਦੇ ਕੋਲ ਪਹੁੰਚ ਗਏ ਅਮੈਰੀਕਾ ਦੇ ਵਿੱਚ ਵੀ ਟੈਕਸੀ ਤੁਹਾਨੂੰ ਸਿਰੇ ਛੱਡ ਗਿਆ ਹੋਊਗੀ ਵੀ ਬਾਕੀ ਉਦੋਂ ਦੇਣੇ ਆ ਚਲੋ ਕਹਿੰਦੇ ਵੀ 1 ਮਹੀਨੇ ਦੇ ਵਿੱਚ ਵੀ ਤੁਹਾਡਾ ਵੀਜ਼ਾ ਲੱਗ ਜੂਗਾ ਇਹਨਾਂ ਨੇ ਜੀ ਸਾਡਾ ਸ਼ੈਨਿੰਗਨ ਵੀਜ਼ਾ ਲਵਾ ਤਾ ਸ਼ੈਨਿੰਗਨ ਵੀਜ਼ਾ ਲਵਾ ਕੇ ਸਾਡੇ ਫਿੰਗਰ ਕਰਾ ਤੇ ਜੀ ਆਪਣਾ ਗ੍ਰੀਸ ਅੰਬੈਸੀ ਦੇ ਵਿੱਚ ਫਿੰਗਰ ਵੀ ਸ਼ਾਮ ਨੂੰ 5 ਵਜੇ ਤੋਂ ਬਾਅਦ ਕਰਾਏ ਜਦੋਂ ਟਾਈਮ ਖਤਮ ਹੋ ਗਿਆ ਉਹਨਾਂ ਦਾ ਚਲੋ ਜੀ ਇਹਨਾਂ ਨੇ ਸਾਨੂੰ 5 ਮਈ 2019 ਨੂੰ ਸਾਨੂੰ ਇੱਥੋਂ ਦਿੱਲੀ ਤੋਂ ਸਵੇਰੇ 5:30 ਵਜੇ ਚੜ੍ਹਾ ਤਾ ਜੀ ਹਾਂਜੀ ਸਾਨੂੰ 5:30 ਵਜੇ ਚੜ੍ਹਾਇਆ ਵਾ ਇੱਕ ਰਾਹ ਦੇ ਵਿੱਚ ਸ਼ਾਇਦ ਅਰਬ ਕੰਟਰੀ ਪੈਂਦੀ ਆ 20-3 ਪਤਾ ਨਹੀਂ ਇਹ ਸਭ ਉਸ ਤੋਂ ਬਾਅਦ ਸਾਨੂੰ ਜੀ ਗ੍ਰੀਸ ਪਹੁੰਚਾ ਤਾ ਗ੍ਰੀਸ ਪਹੁੰਚਾਇਆ ਵਾ ਸਾਨੂੰ ਉਰ ਤੋਂ ਇਹਨਾਂ ਨੇ $10,000 ਅਮੈਰੀਕਾ ਵਾਲਾ ਡਾਲਰ ਦੇਤਾ ਜੀ ਅਤੇ 14,000 ਯੂਰੋ ਦੇਤਾ ਜੀ ਵੀ ਗ੍ਰੀਸ ਦੇ ਵਿੱਚ ਸਾਡਾ ਬੰਦਾ ਆਊਗਾ ਤੁਹਾਡੇ ਕੋਲ ਵੀ ਤੁਸੀਂ ਇਹ ਪੈਸੇ ਉਹਨੂੰ ਦੇ ਦੇਣੇ ਆ ਚਲੋ ਅਸੀਂ ਗ੍ਰੀਸ ਪਹੁੰਚ ਗਏ ਜੀ ਗ੍ਰੀਸ ਜਿਹੜੇ ਹੋਟਲ ਜਦੋਂ ਅਸੀਂ ਪਹੁੰਚੇ ਸੀ ਇਹਨਾਂ ਦਾ ਬੰਦਾ ਆ ਗਿਆ ਜੀ ਉੱਥੇ ਉਹਨੇ ਸਾਤੇ $10,000 ਵੀ ਲੈ ਲਿਆ ਅਤੇ 14,000 ਯੂਰੋ ਵੀ ਲੈ ਲਿਆ ਗ੍ਰੀਸ ਪਹੁੰਚ ਕੇ ਇਹ ਤੁਹਾਨੂੰ ਜਿਹੜੇ ਪੈਸੇ ਇੱਥੋਂ ਦੇ ਕੇ ਭੇਜੇ ਸੀ ਉਹ ਸਾਰੇ ਉਹਨਾਂ ਨੇ ਲੈ ਲਏ ਏਜੰਟ ਦੇ ਪੈਸੇ ਸੀ ਉਹਨਾਂ ਦੇ ਉਹ ਅਸੀਂ ਉੱਦਾਂ ਹੀ ਮੋੜਤੇ ਚਲੋ ਉਸ ਤੋਂ ਬਾਅਦ ਜੀ ਸਾਡੇ ਕੋਲ ਜਿਹੜੇ ਅਸੀਂ ਆਪਣੇ ਲੈ ਕੇ ਦੇ ਸਾਡੇ ਕੋਲ $3,000 ਸਾਡਾ ਆਪਣਾ ਤਾ ਜੀ ਉਸ ਤੋਂ ਬਾਅਦ ਜੀ ਅਸੀਂ 2 ਦਿਨ ਉੱਥੇ ਰਹੇ ਜੀ ਗ੍ਰੀਸ ਦੇ ਵਿੱਚ ਜੀ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੇ ਕੋਲ ਟਿਕਟਾਂ ਭੇਜਤੀਆਂ ਵੀ ਤੁਹਾਡੀ ਫਲਾਈਟ ਆ ਚਲੋ ਜੀ ਉੱਥੋਂ ਸਾਨੂੰ ਗ੍ਰੀਸ ਤੋਂ ਚੜ੍ਹਾਇਆ ਜੀ ਸਪੇਨ ਦੇ ਵਿੱਚ 4 ਘੰਟੇ ਸਟੇ ਹੋਈ ਜੀ ਸਿੱਧਾ ਮੈਕਸੀਕੋ ਏਅਰਪੋਰਟ 'ਤੇ ਪਹੁੰਚਾ ਤਾ ਜੀ ਕਿੰਨੇ ਜਾਣਿਆਂ ਦਾ ਗਰੁੱਪ ਸੀਗਾ ਤੁਹਾਡਾ ਇੱਥੋਂ ਜਦੋਂ ਗਏ ਹੋ ਤੁਸੀਂ ਤਕਰੀਬਨ ਜੀ ਇੱਥੋਂ ਤਾਂ 17-18 ਬੰਦੇ ਜਿਹੜਾ ਸਾਡਾ ਏਜੰਟ ਦਾ ਜੀ ਉਹਦੇ 7 ਕੁ ਬੰਦੇ ਸੀਗੇ ਜੀ ਅਤੇ ਜੀ ਗ੍ਰੀਸ ਪਹੁੰਚਦੇ ਪਹੁੰਚਣਾ ਉੱਥੇ ਮੈਕਸੀਕੋ ਸਿਟੀ 'ਚ ਪਹੁੰਚਦੇ 7 ਅਸੀਂ ਪਹੁੰਚ ਗਏ ਜੀ ਉੱਥੇ ਸਾਨੂੰ ਜੀ ਇਮੀਗ੍ਰੇਸ਼ਨ ਵਾਲਿਆਂ ਨੇ ਸਾਈਡ 'ਤੇ ਬਿਠਾ ਲਿਆ ਜੀ ਸਾਡੇ ਪਾਸਪੋਰਟ ਲੈ ਲਏ ਜੀ ਚਲੋ ਉਹਨਾਂ ਨੇ ਪੁੱਛ ਗਿੱਛ ਕਰੀ ਕਰ ਕਰਾ ਕੇ ਜੀ ਫਿਰ ਪਤਾ ਨਹੀਂ ਇਹਨਾਂ ਦੀ ਗੱਲ ਹੋਈ ਕੋਈ ਆਪਸ ਦੇ ਵਿੱਚ ਚਲੋ ਸਾਨੂੰ ਜੀ ਉੱਥੋਂ ਜੀ 6 ਮਹੀਨੇ ਦੀ ਐਂਟਰੀ ਦਵਾ ਦਿੱਤੀ ਇਹਨਾਂ ਨੇ ਮੈਕਸੀਕੋ ਸਿਟੀ ਦੀ ਹਾਂਜੀ ਚਲੋ ਅਸੀਂ ਏਅਰਪੋਰਟ ਤੋਂ ਬਾਹਰ ਨਿਕਲੇ ਜਦੋਂ ਅਸੀਂ ਬਾਹਰ ਨਿਕਲੇ ਆਪਣੇ 3 ਨੰਬਰ ਗੇਟ 'ਤੇ ਗਏ ਜੀ ਜਦੋਂ ਬੰਦਾ ਆ ਗਿਆ ਟੈਕਸੀ ਵਾਲਾ ਉਹਨੇ ਮੋਬਾਈਲ 'ਚ ਫੋਟੋਆਂ ਦੇਖੀਆਂ ਸਾਡੀਆਂ ਸਾਨੂੰ ਦਿਖਾਈਆਂ ਵੀ ਇਹ ਤੁਹਾਡੀਆਂ ਫੋਟੋਆਂ ਸੀਗਾ ਹਾਂਜੀ ਉਹਨੇ ਸਾਨੂੰ ਗੱਡੀ 'ਚ ਬਿਠਾ ਲਿਆ ਉੱਤੋਂ ਕੋਈ 1/2 ਘੰਟੇ ਦਾ ਰਾਹ ਸੀ ਸਾਨੂੰ ਜੀ ਮਕਾਨ ਦੇ ਵਿੱਚ ਲੈ ਗਏ ਉੱਪਰ ਚਵਾਰੇ ਦੇ ਵਿੱਚ ਬਿਠਾ ਲਿਆ ਜਦੋਂ ਅਸੀਂ ਉੱਥੇ ਦੇਖਿਆ ਜਾ ਕੇ ਉੱਥੇ 35-40 ਬੰਦੇ ਇੰਡੀਆ ਦੇ ਮੈਕਸੀਕੋ ਤੋਂ ਜਿਹੜੇ ਬੰਦੇ ਸੀਗੇ ਜਿਹੜੇ ਏਜੰਟ ਦੇ ਬੰਦੇ ਨੇ ਤੁਹਾਨੂੰ ਮੈਕਸੀਕੋ 'ਚ ਲੈ ਕੇ ਗਿਆ ਉਹਨੇ ਆਪਣੇ ਚਵਾਰੇ 'ਚ ਬਿਠਾ ਤਾ ਅੱਛਾ ਉਸ ਤੋਂ ਬਾਅਦ ਜੀ ਉੱਥੋਂ ਫਿਰ ਸਾਨੂੰ ਫੋਨ ਆਇਆ ਵੀ ਤੁਸੀਂ ਜਿਹੜੀ ਪੇਮੈਂਟ ਰਹਿੰਦੀ ਆ ਵੀ ਪੇਮੈਂਟ ਪੂਰੀ ਕਰਾਓ ਵੀ ਤਾਂ ਤੁਹਾਨੂੰ ਅੱਗੇ ਤੋਰੂੰਗੇ ਅਸੀਂ ਚਲੋ ਅਸੀਂ ਆਪਣੇ ਘਰ ਫੋਨ ਮਾਰਿਆ ਜੀ ਘਰਾਂ ਦਿਆਂ ਨੇ ਇਹਨਾਂ ਨੂੰ ਪੇਮੈਂਟ ਦੇ ਦਿੱਤੀ 20 ਲੱਖ ਰੁਪਇਆ ਹੋਰ 30 ਪਹੁੰਚ ਗਿਆ ਇਹਨਾਂ ਕੋਲ ਚਲੋ 10 ਰਹਿ ਗਿਆ ਜੀ ਉਸ ਤੋਂ ਬਾਅਦ ਜੀ ਉੱਥੇ ਪਹਿਲੀ ਗੱਲ ਤਾਂ ਜੀ ਮੈਂ ਤੁਹਾਨੂੰ ਦੱਸਾਂ ਜਦੋਂ ਨਾ ਇਹ ਰੁੱਤੋਂ ਤੋਰਦਿਆਂ ਦਾ ਆਪਣੇ ਪੰਜਾਬ ਵਾਲੇ ਏਜੰਟ ਜੀ ਇਹਨਾਂ ਦਾ ਕਨੈਕਸ਼ਨ ਦਿੱਲੀ ਤੱਕ ਆ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਫੋਨ ਕਰੀ ਜਾਓ ਕੋਈ ਕੁਛ ਕਰੀ ਜਾਓ ਨਾ ਇਹਨਾਂ ਨੇ ਫੋਨ ਚੱਕਣਾ ਨਾ ਕੋਈ ਗੱਲ ਕਰਨੀ ਆ ਕੋਈ ਗੱਲ ਨਹੀਂ ਕੀਤੀ ਤੁਹਾਡੇ ਨਾਲ ਰਸਤੇ 'ਚ ਕਿਤੇ ਵੀ ਗ੍ਰੀਸ 'ਚ ਸਪੇਨ 'ਚ ਕਿਤੇ ਵੀ ਮੈਕਸੀਕੋ ਜਾ ਕੇ ਗੱਲ ਕਰੀ ਆ ਜੀ ਉਹ ਵੀ ਪੈਸੇ ਵਾਸਤੇ ਵੀ ਪੈਸੇ ਦਿਓ ਸਾਨੂੰ ਅੱਛਾ ਅਤੇ ਉਹ ਆਪਣਾ ਗ੍ਰੀਸ ਦਾ ਹੋਰ ਬੰਦੇ ਸੀਗੇ ਜਿਹੜੇ ਪੈਸੇ ਲੈ ਕੇ ਗਏ ਆ ਉਸ ਤੋਂ ਬਾਅਦ ਸਪੇਨ 'ਚ ਆ ਕੇ ਹੋਰ ਬੰਦੇ ਆ ਗਏ ਮੈਕਸੀਕੋ ਆ ਕੇ ਹੋਰ ਬੰਦੇ ਆ ਗਏ ਉੱਥੇ ਦਾ ਕੋਈ ਇੱਧਰ ਦਾ ਜੀ ਮੈਕਸੀਕੋ ਆਪਣੇ ਜਲੰਧਰ ਸਾਈਡ ਦਾ ਅੱਛਾ ਆਪਣੇ ਉਹਦਾ ਨਾਮ ਫਿਰ ਦਿਮਾਗ 'ਚ ਆਊਗਾ ਦੱਸਦਾ ਅਤੇ ਉਹਨੇ ਉੱਥੇ ਉਹ ਕਰ ਲਿਆ ਜੀ ਅਤੇ ਆਪਣੇ ਉਹਦੇ ਵਿੱਚ ਲੈ ਗਿਆ ਜਲੰਧਰ ਸਾਈਡ ਦਾ ਡੌਂਕਰ ਕੋਈ ਬੰਦਾ ਜਿਹੜਾ ਇਹਨਾਂ ਦੇ ਰਾਹੀਂ ਏਜੰਟ ਆ ਉਹ ਕੰਮ ਕਰਦਾ ਜੀ ਅਤੇ ਉਸ ਤੋਂ ਬਾਅਦ ਜੀ ਉਹ ਕਹਿੰਦਾ ਵੀ ਤੁਸੀਂ ਹੋਰ ਕਿਸੇ ਨਾਲ ਨਹੀਂ ਗੱਲ ਕਰਨੀ ਵੀ ਮੇਰੇ ਨਾਲ ਗੱਲਬਾਤ ਕਰਨੀ ਮੈਂ ਤੁਹਾਨੂੰ ਅਮੈਰੀਕਾ ਪਹੁੰਚਾਉਣਾ ਸੇਫ ਪਹੁੰਚਾਉਣਾ ਤੁਹਾਨੂੰ ਕੋਈ ਸਰਦਾਰਦੀ ਨਹੀਂ ਚਲੋ ਉਸ ਤੋਂ ਬਾਅਦ ਜੀ ਸਾਨੂੰ ਜੀ ਇਹਨਾਂ ਨੇ 3-3, 4-4 ਮੁੰਡਿਆਂ ਦੇ ਗਰੁੱਪ ਬਣਾ ਕੇ ਜੀ ਉੱਥੋਂ ਸਾਨੂੰ ਬੱਸ ਦੇ ਵਿੱਚ ਬਿਠਾ ਲਿਆ ਮੈਕਸੀਕੋ ਸਿਟੀ ਦੇ ਵਿੱਚੋਂ ਤੇਜ਼ਬਾਨਾ ਵਾਸਤੇ ਜੀ ਮੈਕਸੀਕੋ ਲਈ ਨੂੰ ਕਿ ਤੇਜ਼ਬਾਨਾ ਇੱਕ ਸਟੇਟ ਆ ਜੀ ਉਹ ਜੋ ਕਿ ਕੈਲੀਫੋਰਨੀਆ ਦੇ ਨਾਲ ਲੱਗਦੀ ਆ ਚਲੋ ਅਸੀਂ 35 ਘੰਟੇ ਲੱਗੇ ਸਾਨੂੰ ਬੱਸ ਜੀ 35 ਘੰਟਿਆਂ ਦੇ ਵਿੱਚ ਅਸੀਂ 20-50-100 ਕਿਲੋਮੀਟਰ ਜਾਣਾ ਜੀ ਜਦੋਂ ਬੱਸ ਰੋਕ ਲੈਣੀ ਪੁਲਿਸ ਵਾਲੇ ਆਉਣੇ ਮੈਕਸੀਕੋ ਵਾਲੇ ਸਾਨੂੰ ਥੱਲੇ ਉਤਾਰ ਲੈਣੇ ਜਿੰਨੇ ਵੀ ਇੰਡੀਆ ਵਾਲੇ 'ਤੇ ਉਹਨਾਂ ਨੇ ਆਪਣੀ ਗੱਡੀ 'ਚ ਬਿਠਾ ਲੈਣਾ ਉਹਨਾਂ ਨੇ ਉੱਤੇ ਸੜਕ ਪਰੇ ਛੋਟੀ ਛੋਟੀ ਚੌਂਕੀਆਂ ਜਿਹੀ ਬਣਾਈਆਂ ਹੋਈਆਂ ਅਤੇ ਉੱਥੇ ਲੈ ਜਾਣਾ ਬਿਠਾ ਦੇਣਾ ਤਲਾਸੀ ਲੈਣੀ ਜੀ ਬੰਦੇ ਪੂਰੀ ਕੱਪੜੇ ਸਾਰੇ ਤਰ੍ਹਾਂ ਦੇਣੇ ਆ ਅੱਛਾ ਵੀ ਸਾਨੂੰ ਪੈਸੇ ਦਿਓ ਚਲੋ ਇੱਕ ਜਗ੍ਹਾ ਅਸੀਂ $50 ਦਿੱਤੇ ਇੱਕ ਜਗ੍ਹਾ 70 ਸਾਡੇ ਕੋਲ ਬਚੇ ਵੀ 70 ਅਤੇ ਬਾਕੀ ਅਸੀਂ ਪੈਸੇ ਨਾ ਜਿਹੜੇ ਬੱਸ ਦੇ ਪੜਦੇ ਹੁੰਦੇ ਤੇ ਜੀ ਅਸੀਂ ਉਹ ਗੋਲ ਗੋਲ ਕਰਕੇ ਉਹਦੇ ਵਿੱਚੇ ਫਸਾ ਤੇ ਅੱਛਾ ਵੀ ਇਹ ਸਾਤੋਂ ਖੂਹ ਨਾ ਲੈਣ ਜਾਂ ਸਾਡੇ ਕੋਲ ਅਸੀਂ ਜਿਹੜੇ ਛੋਟੇ ਨੋਟ ਦੇ 5 ਦੇ ਜਿਵੇਂ 10 ਦੇ 1 ਰੁਪਈਏ ਦੇ ਡਾਲਰ ਉਹ ਅਸੀਂ ਆਪਣੇ ਕੋਲ ਰੱਖ ਲਏ ਚਲੋ ਅਸੀਂ 2 ਜਗ੍ਹਾ ਦਿੱਤੇ 30 ਜਗ੍ਹਾ ਸਾਨੂੰ ਫੇਰ ਉਤਾਰ ਲਿਆ ਜੀ ਇਹਨਾਂ ਨੇ
ਤੀ ਜਗ੍ਹਾ ਸਾਡੇ ਕੋਲ ਪੈਸੇ ਨਹੀਂ ਮਗਾ ਸਾਨੂੰ ਜੀ ਫਿਰ 2 ਘੰਟੇ ਬਿਠਾਲ ਕੇ ਰੱਖਿਆ ਇਹ ਮੈਕਸੀਕੋ ਦੀ ਪੁਲਿਸ ਕਰਦੀ ਆ ਇਹ ਚੀਜ਼ ਮੈਕਸੀਕੋ ਦੀ ਪੁਲਿਸ ਦੀ ਜੀ ਤੇ ਜਿਵੇਂ ਤੁਸੀਂ ਵਿੱਚ ਹੋਰ ਵੀ ਗੱਲ ਕਹੀ ਆ ਵੀ ਸਪੈਸ਼ਲੀ ਇੰਡੀਅਨਸ ਨੂੰ ਉਤਾਰਦੇ ਸੀ ਤੁਹਾਡੇ ਨਾਲ ਹੋਰ ਵੀ ਸੀਗੇ ਕੋਈ ਸਟੇਟਾਂ ਦੇ ਕੋਈ ਹੋਰ ਕੰਟਰੀਆਂ ਦੇ ਜਿੰਨੇ ਆਪਣੇ ਇੰਡੀਆ ਦੇ ਬੰਦੇ ਤੇ ਜੀ ਇੱਕ ਗੁਜਰਾਤੀ ਦੇ ਸਾਡੇ ਨਾਲ ਜੀ ਤੇ ਬਾਕੀ 2 ਮੁੰਡੇ ਹਰਿਆਣੇ ਦੇ ਤੇ ਜੀ ਬਾਕੀ ਪੰਜਾਬ ਦੇ 2 3 ਮੁੰਡੇ ਜੀ 3 ਮੁੰਡੇ ਪੰਜਾਬ ਦੇ ਬਸ ਇਹਨਾਂ ਸਾਨੂੰ 6-7 ਨੂੰ ਉਤਾਰਨਾ ਉਹਨਾਂ ਨੇ ਉਸ ਤੋਂ ਬਾਅਦ ਜੀ ਫਿਰ 2 ਘੰਟੇ ਸਾਨੂੰ ਫਿਰ ਉੱਥੇ ਬਿਠਾਲ ਕੇ ਰੱਖਿਆ ਤੇ ਉਸ ਤੋਂ ਬਾਅਦ ਫਿਰ ਸਾਨੂੰ ਗੱਡੀ 'ਚ ਬਿਠਾ ਲਿਆ ਜਦ ਸਾਡੇ ਕੋਲ ਕੋਈ ਨਿਕਲੇ ਨਹੀਂ ਹੈਗਾ ਤੇ ਫਿਰ ਸਾਨੂੰ ਦੁਬਾਰੇ ਉਸੇ ਬੱਸ ਦੇ ਵਿੱਚ ਫਿਰ ਚੜਾਇਆ ਜੀ ਚਲੋ ਉਸ ਤੋਂ ਅਸੀਂ ਤਜਵਾਨਾ ਪਹੁੰਚ ਗਏ ਜੀ ਤੇ ਖਾਣ ਪੀਣ ਨੂੰ ਦਈ ਜਾਂਦੇ ਸੀਗੇ ਕੁਛ ਨਹੀਂ ਜੀ ਸਾਨੂੰ ਇਹਨਾਂ ਨੇ ਕੁਛ ਨਹੀਂ ਜਿਹੜਾ ਵੀ ਸਾਡੇ ਕੋਲ ਮਾੜੇ ਮੋਟੇ ਪੈਸੇ ਉੱਥੇ ਅਗਲਾ ਪੈਸੇ ਮੁੱਕ ਗਏ ਬਾਕੀ ਕੇਲੇ ਲੈ ਲੈਂਦੇ ਤੇ ਹੋਰ ਤਾਂ ਕੁਛ ਖਾਣ ਵਾਲੀ ਚੀਜ਼ ਹੈ ਨਹੀਂ ਤੇ ਆਪਣੀ ਉੱਥੇ ਜੀ ਕੇਲੇ ਜਾਂ ਸਿਓ ਤੇ ਜੀ ਅਸੀਂ ਕੇਲੇ ਲੈ ਲੈਂਦੇ ਤੇ ਜੀ ਕੇਲੇ ਵੀ ਸਾਡੇ ਕੋਲ ਜਿਹੜੇ ਬੱਚੇ ਵੀ ਜਮ੍ਹਾਂ ਕਰਤੇ ਉਹ ਵੀ ਪੁਲਿਸ ਵਾਲੇ ਲੈ ਗਏ 6-7 ਕੇਲੇ ਬਚੇ ਦੇ ਜੀ ਉਹ ਜਿਹੜੀ ਮੈਕਸੀਕੋ ਦੀ ਪੁਲਿਸ ਦੀ ਉਹ ਵੀ ਸਾਤੇ ਉਹਨਾਂ ਨੇ ਲੈ ਲਏ ਬਸ ਪਾਣੀ ਭਰੇ ਤਾਂ ਜੀ ਪਾਣੀ ਭਰ ਅਸੀਂ ਪਹੁੰਚ ਗਏ ਉੱਥੇ ਪਾਣੀ ਦੇ ਆਸਰੇ ਚਲੋ ਤਜਵਾਨਾ ਪਹੁੰਚ ਗਏ ਜੀ ਚਲੋ ਕਹਿੰਦੇ ਵੀ ਤੁਸੀਂ ਰਾਤ ਨੂੰ ਪੈ ਜਾਓ ਵੀ ਸਵੇਰੇ ਤੁਹਾਨੂੰ ਸੇਫ ਕੱਢੂਗੇ ਅੱਛਾ ਵੀ ਤੁਸੀਂ ਆਪਣੇ ਜਿਹੜੇ ਬੰਦੇ ਅੱਗੇ ਜਾਣਾ ਵੀ ਉਹ ਤੋਂ ਆਪਣੇ ਬੰਦੇ ਨੂੰ ਫੋਨ ਕਰ ਦਿਓ ਵੀ ਸਾਨੂੰ ਐਡਰੈਸ ਦੇ ਦਿਓ ਵੀ ਅਸੀਂ ਤੁਹਾਨੂੰ ਉਹਨਾਂ ਦੇ ਘਰ ਤੱਕ ਪਹੁੰਚਾ ਕੇ ਆਉਂਗੇ ਵੀ ਸਾਡੀ ਗੱਡੀ ਅਮਰੀਕਾ ਦੇ ਵਿੱਚ ਵੀ ਜਦੋਂ ਤੁਹਾਨੂੰ ਬਾਰਡਰ ਕਰਾਉਸ ਕਰਾਉਂਗੇ ਅੱਗੇ ਸਾਡੀ ਗੱਡੀ ਖੜੀ ਹੋਊਗੀ ਗੱਡੀ 'ਚ ਬਿਠਾਲ ਕੇ ਤੁਹਾਡੇ ਜਿੱਥੇ ਐਡਰੈਸ ਹੋਊਗਾ ਤੁਹਾਨੂੰ ਘਰ ਛੱਡ ਕੇ ਆਉਂਗੇ ਚਲੋ ਉੱਥੇ ਕੈਲੀਫੋਰਨੀਆ ਜਾਣਾ ਤਾਂ ਜੀ ਅਸੀਂ ਉਹ ਤਾਂ ਕਹਿੰਦੇ ਵੀ 3 ਘੰਟੇ ਰਾਹ ਹੈ ਬਾਰਡਰ ਤੋਂ ਵੀ ਜਿੱਥੇ ਜਾਣਾ ਤੁਸੀਂ ਚਲੋ ਜੀ ਉਸ ਤੋਂ ਬਾਅਦ ਜੀ ਪਹਿਲਾਂ ਤਾਂ ਜੀ ਪਹਿਲੇ ਜਿੱਦਣ ਅਸੀਂ ਰਾਤ ਕੱਟੀ ਦੂਜੇ ਦਿਨ ਸਾਨੂੰ 11 ਵਜੇ ਕਹਿੰਦੇ ਵੀ ਆ ਜਾਓ ਤੇ ਇੱਕ ਸਾਡੇ ਨਾਲ ਡੇਰਾ ਬਸੀ ਦਾ ਬਜ਼ੁਰਗ ਦਾ ਜੀ ਬਲਾਕ ਸਮਤੀ ਮੈਂਬਰ ਸੀ ਉਹਨੂੰ ਵਿਚਾਰੇ ਥੋੜ੍ਹੀ ਸਾਹ ਦੀ ਬਿਮਾਰੀ ਦੀ ਕਿੰਨੇ ਸਾਲ ਦਾ ਬਜ਼ੁਰਗ ਸੀ ਉਹ ਹੋਊਗਾ ਜੀ ਕੋਈ 60-65 ਸਾਲ ਦਾ ਜੀ 60-65 ਸਾਲ ਦਾ ਬਜ਼ੁਰਗ ਡੌਂਕੀ ਲਾ ਕੇ ਗਿਆ ਇੱਥੋਂ ਉਹਦੇ ਨਾ ਜੀ ਕਿਆ ਚੱਕਰ ਤਾਂ ਉਹਦਾ ਮੁੰਡਾ ਤੇ ਉਹਦੀ ਨੂੰਹ ਅਮਰੀਕਾ ਦੇ ਵਿੱਚ ਪੱਕੇ ਦੇ ਜੀ ਅੱਛਾ ਉਹ ਕੋਈ ਪਤਾ ਨਹੀਂ ਉਹਦੇ ਕਾਗਜ਼ਾਂ ਦਾ ਬਣ ਨਹੀਂ ਤਾਂ ਰਿਹਾ ਜੀ ਉਹ ਕਹਿੰਦੇ ਤੇ ਉਹਦੇ ਮੁੰਡਾ ਕਹਿੰਦਾ ਵੀ ਤੂੰ ਆ ਜਾ ਜਿਸ ਤਰ੍ਹਾਂ ਮਰਜ਼ੀ ਆ ਜਾ ਵੀ ਤੂੰ ਉਰੇ ਆ ਜਾ ਇੱਕ ਵਾਰ ਉਹ ਮੌਜੂਦਾ ਕਾਂਗਰਸ ਦਾ ਮੈਂਬਰ ਸੀ ਬਲਾਕ ਸਮਤੀ ਦਾ ਜੀ ਅੱਛਾ ਤੇ ਉਸ ਤੋਂ ਬਾਅਦ ਜੀ ਅਸੀਂ ਉੱਥੋਂ 6 ਮੁੰਡਿਆਂ ਦਾ ਗਰੁੱਪ ਤਾ ਜੀ 6 ਮੁੰਡਿਆਂ ਨੂੰ ਸਾਨੂੰ ਪਹਾੜੀ ਪਰ ਚੜ੍ਹ ਕੇ ਫਿਰ ਥੱਲੇ ਉੱਤਰ ਕੇ ਅੱਗੇ ਰੋਡ ਆਉਂਦਾ ਤਾ ਜੀ ਡਬਲ ਹਾਈਵੇ ਰੋਡ ਜਿੱਦਾਂ ਆਪਣਾ ਸਰਹੰਦਲਾ ਸੂਰੀ ਸਾਹਿਬ ਮਾਰਗ ਜੀ ਉਸ ਤੋਂ ਬਾਅਦ ਜੀ ਅੱਗੇ ਸੈਂਡੀਏਗੋ ਅਮਰੀਕਾ ਦਾ ਸ਼ਹਿਰ ਆ ਜਾਂਦਾ ਤਾ ਕੈਲੀਫੋਰਨੀਆ ਦਾ ਵੀ ਉਹਦੇ ਵਿੱਚ ਸਾਹਮਣੇ ਗੁਰਦੁਆਰਾ ਸਾਹਿਬ ਵੀ ਦਿਖਦਾ ਤਾ ਤਕਰੀਬਨ ਵੀ ਲਾ ਲਓ ਅਸੀਂ 1.5 ਕਿਲੋਮੀਟਰ ਦਾ ਉਹ ਹੋਊਗਾ ਚਲੋ ਜੀ ਪਹਾੜੀ ਉੱਤਰ ਕੇ ਉਹ ਬਜ਼ੁਰਗ ਜੀ ਉੱਪਰ ਰਹਿ ਗਿਆ ਪਹਿਲੇ ਦਿਨ ਉਹ ਅਸੀਂ ਇੱਕ ਮੇਰੇ ਨਾਲ ਮੁੰਡਾ ਸੀ ਬਟਾਲੇ ਦਾ ਉਹ ਕਹਿੰਦਾ ਵੀ ਬਜ਼ੁਰਗ ਨੂੰ ਲੈ ਕੇ ਆਉਂਦੇ ਨਾਲ ਵੀ ਯਾਰ ਆਪਾਂ ਵੀ ਪਤਾ ਨਹੀਂ ਕਿਸਦਾ ਪੁੰਨ ਕਰਿਆ ਵਾ ਕੰਮ ਆ ਜਾਂਦਾ ਚਲੋ ਮੈਂ ਕਿਹਾ ਵੀ ਚੱਲ ਉਹ 3 ਮੁੰਡੇ ਦਾ ਸੜਕ ਟੱਪ ਕੇ ਗੁਰਦੁਆਰਾ ਸਾਹਿਬ 'ਚ ਵੜ ਗਏ ਜੀ ਉਹ ਤਾਂ ਲੰਘ ਗਏ ਠੀਕ ਆ ਜੀ ਕੋਈ ਉਹ ਵੀ ਆਪਣੇ ਆਸਰੇ ਲੰਘਿਆ ਕੋਈ ਉੱਧਰ ਦੇ ਡੌਂਕਰ ਦਾ ਬੰਦਾ ਨਹੀਂ ਹੈ ਕੋਈ ਲੈਣਾ ਉਹ ਫਿਰ ਸਾਨੂੰ ਬਾਅਦ 'ਚੋਂ ਪਤਾ ਲੱਗਿਆ ਉਹ ਗੁਰਦੁਆਰਾ ਸਾਹਿਬ ਜਾ ਕੇ ਜੀ ਉਹਨਾਂ ਨੇ ਗਰੰਟੀ ਨੂੰ ਜਾ ਕੇ ਪੈਸੇ ਦੇ ਤੇ $1000 ਫਿਰ ਉਹ ਗੁਰਦੁਆਰਾ 'ਚ ਉਹਨਾਂ ਨੇ ਗਰੰਟੀ ਰੱਖ ਲਿਆ ਨਹੀਂ ਕਈ ਗਰੰਟੀ ਹੈ ਜੇ ਨਾ ਉਹ ਫੜਾਏ ਦਿੰਦੇ ਬੰਦੇ ਨੂੰ ਉਹਨਾਂ ਨੇ ਉਹਨਾਂ ਦਾ ਕਨੈਕਟ ਕਰਾਤਾ ਉਹਨਾਂ ਦੇ ਘਰ ਦੇ ਨਾਲ ਉਹ ਉਹਨਾਂ ਦੇ ਘਰ ਦੇ ਉੱਤੋਂ ਆ ਕੇ ਲੈ ਗਏ ਉਹਨਾਂ ਨੂੰ ਗੁਰਦੁਆਰਾ ਸਾਹਿਬ 'ਚੋਂ ਇਹ ਡੌਂਕਰ ਦਾ ਕੋਈ ਬੰਦਾ ਨਹੀਂ ਪਹੁੰਚਿਆ ਜਿਨ੍ਹਾਂ ਨੇ ਗੱਡੀ ਲੈ ਕੇ ਆਉਣਾ ਤਾਂ ਅੱਛਾ ਡੌਂਕੀ ਵਾਲਾ ਛੱਡ ਕੇ ਤੁਰ ਗਏ ਉੱਥੋਂ ਬਸ ਬਸ ਉੱਥੋਂ ਛੱਡ ਕੇ ਲੰਘ ਗਿਆ ਜੀ ਉਸ ਤੋਂ ਬਾਅਦ ਜੀ ਅਸੀਂ ਉਹਨੂੰ ਬਜ਼ੁਰਗ ਨੂੰ ਪਹਾੜੀ ਤੇ ਮੁੜ ਕੇ ਵਾਪਸ ਲੈਣ ਗਏ ਚਲੋ ਸਾਡੇ ਬਾਪ ਪਾਣੀ ਤੇ ਉਹਨੂੰ ਸਾਹ ਚੜਿਆ ਵਿਚਾਰੇ ਨੂੰ ਅਸੀਂ ਫੜ ਫੁੜ ਕੇ ਜੀ ਉਹਨੂੰ ਪਾਣੀ ਪੂਣੀ ਪਿਲਾਇਆ ਤੇ ਉਹਨੂੰ ਅਸੀਂ ਹੌਲੀ ਹੌਲੀ ਥੱਲੇ ਤਾਰ ਲਿਆ ਜੀ ਥੱਲੇ ਤਾਰ ਕੇ ਸੜਕ ਕ੍ਰੋਸ ਕਰਨ ਲੱਗੇ ਜਦੇ ਪੁਲਿਸ ਆ ਗਈ ਜੀ ਅੱਛਾ ਜਿਹੜੀ ਉਹਨਾਂ ਦੀ ਬਾਰਡਰ ਕੰਟਰੋਲ ਪੁਲਿਸ ਆ ਜੀ ਚਲੋ ਜੀ ਆਈ ਵੀ ਉਹ ਉਹਨਾਂ ਨੇ ਅੰਗਰੇਜ਼ੀ 'ਚ ਗੱਲ ਸਾਨੂੰ ਤਾਂ ਇੰਨੀ ਅੰਗਰੇਜ਼ੀ ਆਉਂਦੀ ਨਹੀਂ ਅੰਗਰੇਜ਼ੀ 'ਚ ਗੱਲ ਕਰੀ ਵੀ ਤੁਸੀਂ ਕਿਤੇ ਅਸੀਂ ਕਿਹਾ ਵੀ ਅਸੀਂ ਤਾਂ ਮੈਕਸੀਕੋ ਦੇ ਵਿੱਚ ਹਾਂ ਸਾਡੇ ਨਾਲ ਇੱਕ ਮੁੰਡਾ ਦੋਨੋਂ ਆਉਂਦੀ ਅੰਗਰੇਜ਼ੀ ਉਹਨੇ ਕਿਹਾ ਵੀ ਅਸੀਂ ਮੈਕਸੀਕੋ ਜਾਓ ਕਹਿੰਦਾ ਨੋ ਮੈਕਸੀਕੋ ਵੀ ਇਹ USA ਆ ਵੀ ਤੁਸੀਂ ਆਪਣਾ ਜੇਲ੍ਹ ਜਾਣਾ ਚਾਹੁੰਦੇ ਹਾਂ ਕਿ ਵਾਪਸ ਜਾਣਾ ਅਸੀਂ ਕਿਹਾ ਵੀ ਅੱਜ ਤੱਕ ਮੈਕਸੀਕੋ ਘੁੰਮਣ ਆਏ ਹਾਂ ਵੀ ਅਸੀਂ ਤਾਂ ਵਾਪਸ ਜਾਂਦੇ ਹਾਂ ਚਲੋ ਜੀ ਅਸੀਂ ਵਾਪਸ ਗਏ ਅਤੇ ਅਸੀਂ ਵਾਪਸ ਫਿਰ ਜਦ ਆਏ ਪਹਾੜੀ ਤੋਂ ਪਰ ਚੜ੍ਹ ਕੇ ਫਿਰ ਉਤਰੇ ਆਪਣੇ ਤਜਵਾਨਾ ਵੱਲ ਨੂੰ ਨਾ ਕੋਈ ਟੈਕਸੀ ਵਾਲਾ ਨਾ ਕਿਸੇ ਨੂੰ ਅਸੀਂ ਫੋਨ ਕਰ ਸਕੇ ਤੇ ਅੱਛਾ ਉੱਥੋਂ ਅਮਰੀਕਾ ਤੋਂ ਵਾਪਸ ਫੇਰ ਤਜਵਾਨਾ ਕਨੀ ਨੂੰ ਆ ਗਏ ਤੁਸੀਂ ਚਲੋ ਜੀ ਅਸੀਂ ਉਹ ਹੈ ਤਾਂ ਬਾਰਡਰ ਤਕਰੀਬਨ 1.25 ਕਿਲੋਮੀਟਰ ਦਾ ਹੀ ਫਰਕ ਤਾਂ ਜੀ ਹੋਟਲ ਤੋਂ ਬਾਰਡਰ ਦਾ ਪਰ ਪਤਾ ਨਹੀਂ ਤਾਂ ਲੱਗਦਾ ਜੀ ਚਲੋ ਜੀ ਕਰਦੇ ਕਰਾਉਂਦੇ ਇੱਕ ਪੰਜਾਬੀ ਢਾਬਾ ਮਿਲ ਗਿਆ ਸਾਨੂੰ ਮੈਕਸੀਕੋ ਜੀ ਅੱਛਾ ਢਾਬੇ ਵਾਲੇ ਨਾਲ ਗੱਲ ਕਰੀ ਅਸੀਂ ਬਈ ਇੱਦਾਂ ਇੱਦਾਂ ਸਾਡੇ ਨਾਲ ਗੱਲ ਆ ਚਲੋ ਜੀ ਉਹਨੇ ਸਾਡੀ ਫੋਨ 'ਤੇ ਗੱਲ ਕਰਾਈ ਸਾਡੇ ਪਾ ਡੈਰੀ ਦੇ ਨੰਬਰ ਲਿਖੇ ਵੇ ਦੇ ਚਲੋ ਜੀ ਅਸੀਂ ਜਿਹੜਾ ਉੱਥੇ ਗੈਰੀ ਤਾਂ ਜੀ ਉਹਦਾ ਨਾਂ ਜਿਹੜਾ ਜਲੰਧਰ ਦਾ ਗੈਰੀ ਜਾਂ ਜਿਹੜਾ ਉੱਥੇ ਏਜੰਟਾਂ ਦਾ ਬੰਦਾ ਸੀਗਾ ਉੱਥੇ ਜਿਹੜਾ ਉੱਥੇ ਬੰਦਾ ਅੱਗੇ ਅਮਰੀਕਾ 'ਚ ਐਂਟਰ ਕਰਾਉਂਦਾ ਤਾ ਅਸੀਂ ਉਹਨੂੰ ਗੈਰੀ ਨੂੰ ਫੋਨ ਕਰਿਆ ਵੀ ਭਾਅ ਜੀ ਇੱਦਾਂ ਗੱਲ ਹੋ ਗਈ ਵੀ ਆਹ ਕੁਛ ਹੋਇਆ ਸਾਡੇ ਨਾਲ ਤਾਂ ਉਹ ਕਹਿੰਦਾ ਵੀ ਕੋਈ ਗੱਲ ਨਹੀਂ ਵੀ ਤੁਸੀਂ ਕਿੱਥੇ ਖੜੇ ਆ ਅਸੀਂ ਉਹ ਢਾਬੇ ਨਾਲ ਗੱਲ ਕਰਾਈ ਉਹਨੇ ਐਡਰੈਸ ਦੱਸਤਾ ਚਲੋ ਜੀ ਉਹਨੇ ਸਾਡੇ ਵਾਸਤੇ ਗੱਡੀ ਭੇਜਤੀ ਉੱਥੇ ਗੱਡੀ ਭੇਜੀ ਵੀ ਸਾਨੂੰ ਦੁਬਾਰੇ ਫਿਰ ਉਸੇ ਹੋਟਲ 'ਚ
अंबाले वाले जट नूं भी साडे नाल तुसीं आ क्या कर रहे हैं भी ना वो भी जिहड़े दूजे मुंडे निकले आ भी उहनां नाल साडा माड़ा मोटा गल पता लगी है भी वह भी इदां ही गए होए आ भी अगे थोड़ी गड्डी होनी कोई खड़ी थी भी सानूं सेफ कित्थों कढ दोगे वह कहिंदा नहीं कोई तुहानूं कोई दिक्कत नहीं आऊगी भी जां तुसीं एंटर कराऊंगे तुहाडे नाल बंदा होगा कल नूं भी अगे नूं होगा। चलो जी असीं रात कट्टी दूजा दिन आ गया जी दूजे दिन 11 बजे फिर सानूं कहिंदे चलो कहिंदे साढ़े कोल चलो फोन तो है उन्हें जी कपड़े तो साढ़े पाए बैग जी वो भी पिट्ठू बैग जहाँ वो असं पहले दिन ले गए तो दूजे दिन वो भी धराता कहते कपड़े भी लेके जाने बस भी पेंट शर्ट चलो असी एक जैकट जी वाइफ की उपर जी। चलो जी दूजे दिन ए रोड के नाल तजवाना के नाले बिल्कुल टीना खड़ी थी उपर तकरीबन हूँ 15 फुट उच्चिया उन्होंने गैस बिल्डिंग कट्ट बनाए थे चढ़ने जी पौड़ी जी बनाई हुई थी ए उतर जाता जी बंदा। चलो जी सानू वो बंदा कहता टैक्सी वाला जी भी तुम इतने चलो भी अगे जा के इमीग्रेसन का दफ्तर आ भी उत्थे गड्डी खड़ी होगी ब्लैक कलर की भी तुहानू सी वो गड्डी पैजो जाके टीना पर चढ़ के उतर गए जी। उतरन तो बाद जी असा पूरा घट तो घट भी 1.5 घंटा ना कोई उत्थे पुलिस आई जी असी गड्डी लभी गए जी भी काली गड्डी कित्थे इन्हां दी ते उस तो बाद जी ना उत्थे गड्डी कोई भी एक बंदा साइकिल भी नहीं कोई देखा साइकिल पर फिरदा ना कोई बंदा देखा उहदे नाले सामने इमीग्रेशन का दफ्तर था उत्थे लिखा पता अपना इमीग्रेशन जी असीं उत्थों तुर पे जी इमीग्रेशन दा अपना अमेरिका वाले ये कैलीफोर्निया जाके पहुँच गए जी सैनडीएगो शहर च अमेरिका का सैनडीएगो शहर था जी। चलो असीं उहदे विच 1.5 घंटा सी देख लभी के गड्डी आऊगी कोई गड्डी आऊगी कोई गड्डी नहीं लभी जी 1.5 घंटे बाद जी पुलिस की गड्डी आ गई पुलिस वाले ने कहिंदे फड़ाया पर सानू हो करिया हथकड़े कर लो जी हथकड़े कर ले जी साडियां पग्गां खिला लिया पग्गां खिला के साडी तलाशी लई तलाशी लेके हथ साडे पिछे बन्न के हथकड़ी ला के सानू गड्डी च बिठा लिया जी चौंकी च लेके सैनडीएगो अच्छा चौंकी च लेके गए भी उत्थे साडे फिंगर फुंगर हो गए फिंगर होने तो बाद जी उत्थे भी देख लो तुसीं जिहड़ी बैरक दे विच सानू रखिया जी वह तकरीबन 30 तों 35 बंदिआं दी जिहदे विच 90 बंदे दे सी 30-35 बंदिआं दी स्पेस 90 बंदे उहदे विच बस ऐ देख लो भी ना लत्तां सिद्धियां हुण ऐं बैठना था जी बस उत्थे असीं पूरे 9 दिन कट्टे जी वह बैरक दे विच बस उहदे विच सवेरे जी 3 टाइम एक इन्नी जूस की डब्बी देनी जी उन्होंने फ्रूटी की तो एक चपाती ला लो चपाती वो कहने बस बिच राजमाह लगे हुए एक रोटी होंगी जी बस समझ लो गोल करीबी तो मतलब उतों 9 दिन उत्थे रहे बाहर कढ़िया कि पैन में कोई होर थां या कुछ 9 दिन नहाना नहाने भी नहीं जी अच्छा 9 दिन नहाने भी नहीं दिता उ बस अंदर ही रहना जी 9 दिन के बाद 9 दिन साढ़े उत्ते फिंगर फंगर हो गए सारे जी सानू पूछा तुम कि राह आए हाँ सानू तो चलो चिकना आए दिते असीं दसता भी बाया ग्रीस हो के इदा भी इधर हो के आए हाँ उस तो बाद जी उन्होंने सानू उतों शिफ्ट करता कैंप के अपना एरीजोना जी उतों एरीजोना भेजता जी एरीजोना कैंप के जा के जी असीं जंट नूं फोन करिया पहला तो भी साडे नाल तू क्या करिया है चल वह कहिंदा दमायत कहिंदा गल करके दसदा उन्हें मुड़ के साडा फोन नहीं चुका एजेंट ने जी फिर एजेंट ने फोन ही बंद करता बंद करता चुके नहीं सुभाष नाम का बंदा था जो मुरे गल करता हों तो उन्हें फोन ही चुका जी मुड़ के असं अपने घर दिनों कहा भी अच्छा कैंप च पहुँच गए हूँ क्योंकि 20 दिन तक घर दिन कनैक्ट होया नहीं जी घर के फिक्र कर भी पता नहीं कितने हो गए क्या कितने चले गए। चलो जी 20 दिन के बाद असं घर फोन करे फिर घर दे गए एजेंट को मतलब फिर इन्हें कोई राह वाली गल दसी होनी जी भी उत्थे सख्ताई होगी ये हो गया वो हो गया हाँ चलो जी असं कैंप के चले गए उसके बाद जी एरीजोना तो सानू भेजता जी लुसियाना स्टेट पैंदी आ हाँ जी उतो तकरीबन पहला बस जी ले गए 2.5 घंटे सफर था फिर जहाज चढ़ाता जी 5-6 घंटे जहाज लगे लुसियाना जाके जी साढ़े बयान हो गए। चलो जी उन्होंने जिन्ने भी है जी तकरीबन 500-600 मुंडा होता जोड़ा भी उत्थे कैंप के सारे के बयान फेल जी पास करे बयान किसी भी सारे के बयान फेल वो कहते फ्रॉड करते इको बयान दे रहे सारे। चलो जी उस तो बाद सानू उतों शिफ्ट करता जी मिसिपी अच्छा वो भी एक स्टेट है जी उत्थे सानू फिर 1.5 महीना रखे जी अच्छा उसके बाद मिसिपी दे कैंप दे विच रहंदे किवें हुंदे सी करदे की हुंदे सीगे जां होर बंदे केड़ियां केड़ियां कंट्रियां दे बंदे सी तुहाडे नाल दो तरह दे कैंप ते जी एक जगह तां असीं इदां ते भी जिद्दां पूरा खुली बैरक दी जी उहदे विच 40-45 बंदे हुंदे थे असीं जी इस तरह 2-3 लहरां बणी हुंदी बैड्डां दीआं जी उपर एक उपर पै जाओ एक गब्बे पै जाओ एक थल्ले पै जाओ इदां हुंदा था जी उहदे विच तुहानूं जी 10-15 मिनट सवेरे रोटी खाण लग जाणा तड़के 5 बजे जी
ਵਿੱਚੇ ਜਾਂਦੇ ਤੇ ਥੋੜਾ ਤੁਰ ਕੇ ਬਸ ਅੰਦਰ ਮੈਸ ਦੇ ਵਿੱਚ ਰੋਟੀ ਖਾ ਕੇ ਮੁੜ ਕੇ ਫੇਰ ਆ ਜਾਓ। ਸਵੇਰੇ ਤੁਹਾਨੂੰ ਜੀ ਦਲੀਆ ਦੇਣਾ ਜੀ ਅੰਨਗ, ਅੱਛਾ, ਇੱਕ ਦੁੱਧ ਦੀ ਡੱਬੀ ਦੇ ਦੇਣੀ ਹੈ ਜੀ, ਤੇ ਪਾਣੀ ਤਾਂ ਦਿੰਦੇ ਹੋ ਨਹੀਂ ਤੇ ਪੀਣ ਨੂੰ ਜੀ। ਉਹ ਪਾਣੀ ਦਿੰਦੇ ਹੋ ਨਹੀਂ ਸੀਗੇ? ਪਾਣੀ ਨਹੀਂ, ਨਾ ਪਾਣੀ ਤਾਂ ਊਂ ਵੀ ਕਦੇ ਰਹਿਬਰ ਨਹੀਂ ਭਰ ਕੇ ਰੱਖਿਆ ਜੀ ਉਹਨਾਂ ਨੇ, ਬਰਫ਼ ਦੇ ਉਹ ਰਹਿਬਰ ਭਰ ਕੇ ਬਰਫ਼ ਭਰ ਕੇ ਰੱਖਦੇ ਨੇ ਟੇਚੀ ਦੇ ਵਿੱਚ, ਉਹਨੂੰ ਅਸੀਂ ਉਹਦੇ ਵਿੱਚ ਮਾਈਕਰੋਵੇਵ ਦੇ ਵਿੱਚ ਗਰਮ ਕਰਕੇ ਪਾਣੀ ਪੀਂਦੇ ਹੁੰਦੇ ਤੇ। ਅੱਛਾ, ਬਰਫ਼ ਦਾ ਪਾਣੀ ਬਣਾ ਕੇ ਪੀਂਦੇ ਤੇ ਬਰਫ਼ ਪਾਣੀ ਨਹੀਂ ਸੀ ਦਿੰਦੇ ਜੀ। ਰੋਟੀ ਨਾਲ ਜਦ ਤੁਸੀਂ ਰੋਟੀ ਖਾਣ ਜਾਣੀ ਉਹਨਾਂ ਦੀ ਉੱਥੇ ਜੀ, ਜਾਂ ਜੂਸ ਦਾ ਦੇਣਾ, ਜੂਸ ਪੀ ਲਓ ਜਿੰਨਾ ਪੈਣਾ। ਅੱਛਾ, ਪਾਣੀ ਨਹੀਂ ਦਿੰਦੇ ਤੇ ਜੀ। ਨਹਾਉਣ ਵਾਸਤੇ ਜੇ ਇੰਨਾ ਪਾਣੀ ਗਰਮ ਆਉਂਦਾ ਤਾਂ, ਜਦ ਫਿਰ ਅਸੀਂ ਤੁਹਾਡੇ ਪਾਸ ਕਰੇਟ ਹੁੰਦੇ ਕੱਪੜੇ ਰੱਖਣ ਨੂੰ, ਫਿਰ ਕਰੇਟਾਂ ਦੇ ਵਿੱਚ ਪਾਣੀ ਪਾਉਣਾ ਨਾਲ ਬਰਫ਼ ਪਾਉਣੀ ਉਹਦੇ ਵਿੱਚ। ਅੱਛਾ, ਫਿਰ ਉਹ ਠੰਡਾ ਜਿਹਾ ਕਰਕੇ ਪਾਣੀ ਕੋਸਾ ਜਿਹਾ ਕਰਕੇ ਤਾਂ ਨਹਾਉਣਾ। ਬਰਫ਼ ਬਹੁਤ ਜ਼ਿਆਦਾ ਪਈ ਹੁੰਦੀ ਸੀ, ਪਾਣੀ ਨਹੀਂ ਸੀ ਆਉਂਦਾ ਤੁਹਾਡੇ ਕੋਲ? ਬਰਫ਼ ਰੱਖਦਾ ਤੇ ਉਹ ਮੈਨੂੰ ਚਾਹੇ ਗਰਮ ਕਰ ਲਓ ਚਾਹੇ ਪਾਣੀ ਪੀ ਲਓ, ਇਹਦਾ ਜੋ ਮਰਜ਼ੀ ਕਰ ਲਓ। ਨਹਾਉਣ ਵਾਸਤੇ ਵੀ ਗਰਮ ਪਾਣੀ ਦੇ ਵਿੱਚ ਬਰਫ਼ ਪਾ ਕੇ, ਮਤਲਬ ਏ ਸੀ ਤੇਜ਼ ਕਰ ਦੇਣਾ ਵੈਰਕ 'ਚ, ਇੱਕ ਕੰਬਲ ਦੇਣਾ ਸਿਰਫ ਤੁਹਾਨੂੰ, ਇੱਕ ਕੰਬਲ ਨਾਲ ਹੁਣ ਏ ਸੀ ਤੇਜ਼ ਕਰਿਆ ਵੈ ਕਿੰਨੀ ਹੋ ਜਾਂਦੀ ਆ। ਚਲੋ ਜੀ, 15 ਮਿੰਟ ਇਹਨਾਂ ਨੇ ਸਵੇਰੇ ਰੋਟੀ ਨੂੰ ਭੇਜਣਾ ਜੀ, ਦੁਪਹਿਰੇ ਨੂੰ 1 ਵਜੇ 15 ਮਿੰਟ ਜੀ, ਸ਼ਾਮ ਨੂੰ 25 ਮਿੰਟ ਖੇਡਣ ਵਾਸਤੇ ਜੀ ਜੇ ਕਿਸੇ ਨੇ ਖੇਡਣਾ, ਅਤੇ ਸ਼ਾਮ ਨੂੰ 15 ਮਿੰਟ ਫਿਰ ਰੋਟੀ ਵਾਸਤੇ ਜੀ। ਇਹ ਤਾਂ ਇੱਕ ਤਰ੍ਹਾਂ ਦੀ ਇਹ ਬੈਰਕ ਤੀ ਜੀ, ਜਿਹਦੇ ਵਿੱਚ 40-45 ਬੰਦੇ ਹੁੰਦੇ। ਚਲੋ ਇਹਦੇ ਵਿੱਚ ਬੰਦਾ ਮਾੜਾ ਮੋਟਾ ਜੀ ਲਾ ਜਾਂਦਾ ਤਾਂ ਤੂੰ ਖੇਲ ਲੈਂਦਾ, ਤਾਂ ਖਾਣ ਪੀਣ ਨੂੰ ਰੋਟੀ ਦੁਪਹਿਰੇ ਨੂੰ ਜੀ ਰਾਜਮਾਂਹ ਚੌਲ ਦੇਣੇ ਆ ਜੀ, ਜਾਂ ਸ਼ਾਮ ਨੂੰ 2 ਬ੍ਰੈਡ ਨਾਲ ਕੋਈ ਟਿੱਕੀ ਜੀ, ਜਾਂ ਪੀਨਟ ਬਟਰ, ਜਾਂ ਥੋੜ੍ਹਾ ਥੋੜ੍ਹਾ ਸਮਾਨ ਦੇਣਾ ਜੀ, ਵੀ ਬੰਦਾ ਨਾ ਰੱਜੇ ਨਾ ਭੁੱਖਾ ਰਹੇ। ਰੱਜਵੀਂ ਰੋਟੀ ਨਹੀਂ ਸੀ ਮਿਲਦੀ ਕਿਸੇ ਵੀ ਟਾਈਮ। ਫਿਰ ਅਸੀਂ ਤਾਂ ਆਪਣਾ ਸਮਾਨ ਮੰਗਾਉਂਦਾ ਸੀ ਤਾਂ ਜੀ, ਉੱਥੇ ਜੇਲ੍ਹ ਦੇ ਵਿੱਚ ਘੱਟ ਤੋਂ ਘੱਟ ਵੀ $5,000-6,000 ਅਸੀਂ ਉਰੇ ਘਰ ਤੋਂ ਮੰਗਾ ਕੇ ਖਾ ਗਏ। $5,000-6,000 ਤੁਸੀਂ ਘਰੋਂ ਮੰਗਾ ਕੇ ਕੱਟ ਗਏ ਜੀ। ਫਿਰ ਉਹਦੇ ਵਿੱਚ ਐਂ ਤਾਂ ਚਲੋ ਮੈਗੀਆਂ ਲੈ ਲੈਂਦੇ ਤੇ ਨਾਲ ਹੋਰ ਕੋਈ ਸਮਾਨ ਮਾੜਾ ਮੋਟਾ ਖਾਣੇ ਵਾਲਾ ਜੀ ਲੈ ਕੇ ਰੱਖ ਲੈਂਦੇ, ਬ੍ਰੈਡ ਲੈ ਕੇ ਰੱਖ ਲੈਂਦੇ। ਫਿਰ ਅਸੀਂ ਆਪਣਾ ਮੈਗੀ ਬਣਾ ਲੈਣੀ ਨਾਲ ਬ੍ਰੈਡ ਨਾਲ ਵਿੱਚ ਲਾ ਕੇ ਖਾ ਲੈਣੀ ਆ, ਰਾਤ ਨੂੰ ਪੈਣ ਲੱਗੇ 5-5, 4-4 ਮੁੰਡੇ ਇਕੱਠੇ ਕਰਕੇ ਬਣਾ ਲੈਂਦੇ ਤੇ। ਫਿਰ ਇੱਥੇ ਯਾਦ ਨਹੀਂ ਆਇਆ ਵੀ ਇੱਥੇ ਤਾਂ ਆਪਣੇ ਘਰ ਦੇ ਦਿੰਦੇ ਨੇ ਯਾਰ ਸਾਰਾ ਕੁਛ, ਉੱਥੇ ਆਪਾਂ ਨੂੰ ਰੱਜਵੀਂ ਰੋਟੀ ਇੱਕ ਟਾਈਮ ਵੀ ਨਹੀਂ? ਬਹੁਤ ਔਖਾ ਤਾਂ ਜੀ, ਬਹੁਤ ਔਖਾ ਟਾਈਮ ਕੱਟਿਆ। ਅਤੇ ਉਸ ਤੋਂ ਬਾਅਦ ਜੀ ਫਿਰ ਉੱਥੋਂ ਅਸੀਂ ਸਾਨੂੰ ਫਿਰ ਸ਼ਿਫਟ ਕਰਤਾ ਜੀ ਮਿਸਿਸਿਪੀ ਤੋਂ, ਨਾ ਲੁਸਿਆਣਾ ਤੋਂ ਮਿਸਿਸਿਪੀ ਪਹੁੰਚ ਗਏ ਜੀ। ਮਿਸਿਸਿਪੀ ਤੋਂ ਨਿਊ ਜਰਸੀ ਭੇਜਤਾ, ਨਿਊ ਜਰਸੀ ਜਾ ਕੇ ਜੀ ਫਿਰ ਉੱਥੇ ਸਾਨੂੰ ਕਮਰੇ ਦੇ ਤੇ, ਉਹਦੇ ਵਿੱਚ 2 ਬੰਦੇ ਰਹਿੰਦੇ ਤੇ ਜੀ। ਕਮਰਾ ਵੀ ਸਿਰਫ ਕਿੰਨਾ ਕੁ ਵੀ 1 ਖਾਣ ਦਾ ਲਾ ਲਓ, 1 ਖਾਣ ਵੀ ਬਹੁਤ ਬੜਾ ਜੀ, ਕਿਹੜਾ ਆਪਣਾ ਬਾਥਰੂਮ ਹੁੰਦਾ ਬਸ ਇੰਨਾ ਕੁ, ਵਿੱਚੇ ਟੋਇਲਟ ਲੱਗੀ ਹੋਈ ਆ ਜੀ, ਬਸ 2 ਬੈੱਡ ਇੱਕ ਆਇਆ ਜੀ ਕੁੱਪਰ ਆ ਬਸ, ਉਹਦੇ ਫਿਰ ਵਿੱਚੇ ਟੋਇਲਟ ਵਿੱਚੇ ਬੈੱਡ ਲੱਗੇ ਹੋਏ ਉੱਥੇ ਜੀ। ਫਿਰ ਉਹਨਾਂ ਨੇ ਕਮਰੇ 'ਚ ਰੱਖਣਾ ਤੁਹਾਨੂੰ 24 ਘੰਟੇ, ਫਿਰ ਨਹੀਂ ਬਾਹਰ ਕੱਢਦੇ ਉੱਥੇ। ਫਿਰ ਇੱਕ ਵਾਰ ਨਾ ਉੱਥੇ ਸਾਡੀ ਮਤਲਬ ਲੜਾਈ ਹੋ ਗਈ ਕਾਲਿਆਂ ਨਾਲ, ਉੱਥੇ ਲੜਾਈ ਹੋਈ ਵੀ ਜੀ, ਕਿਉਂਕਿ ਕਾਲੇ ਉੱਤੇ ਇਹ ਉਹਨਾਂ ਦਾ ਨਾ ਮੈਕਸੀਕੋ ਦਾ ਮਾਫੀਆ ਬਹੁਤ ਆ, ਉਹ ਸਾਰੇ ਤਕਰੀਬਨ ਉਹ ਐਵੇਂ ਇਹਨਾਂ ਨੂੰ ਘਰ ਵਾਂਗ ਸਮਝਦੇ ਅਮਰੀਕਾ ਨੂੰ, ਉਹ ਆਪਣੇ ਆਪ ਵੜ ਜਾਂਦੇ ਆ, ਜੇ ਨਹੀਂ ਤਾਂ ਬਾਹਰ ਕੱਢ ਦਿੰਦੇ, ਫਿਰ ਉੱਧਰ ਦੁਬਾਰੇ ਫਿਰ ਆ ਜਾਂਦੇ ਆ ਉਹ ਮੈਕਸੀਕੋ ਵਾਲੇ, ਉਹ ਟੌਂਕੀ ਲਾਉਣ ਦੀ ਰੋਜ਼ ਕੋਸ਼ਿਸ਼ ਕਰਦੇ, ਰੋਜ਼ ਹੀ ਕਰਦੇ ਆ ਜੀ ਉਹ। ਫਿਰ ਉਹ ਮਤਲਬ ਐਂ ਕਹਿੰਦੇ ਹੁੰਦੇ ਤੇ ਵੀ ਜਿਕਣ ਵੀ ਇਹਨਾਂ ਦੀ ਸਾਨੂੰ ਰੋਟੀ ਦੀ ਟ੍ਰੇ ਰੱਖ ਕੇ ਸਾਲੇ ਨੇ ਰੋਟੀ ਚੱਕ ਲੈਣੀ, ਬ੍ਰੈਡ ਚੱਕ ਲੈਣੀ ਟ੍ਰੇ 'ਚੋਂ ਸਾਡੇ ਜੀ। ਚਲੋ ਹੋ ਹੀ ਗਿਆ, ਇੱਕ ਵਾਰ ਇੱਕ ਨੇ ਲੜਾਈ ਹੋ ਗਈ ਬੈਰਕ 'ਚ ਆ ਕੇ, ਉਹ CCTV ਕੈਮਰੇ 'ਚ ਆ ਗਏ ਜੀ। ਆ ਕੇ ਫਿਰ ਜਿੰਨੇ ਜਿੰਨੇ ਮੁੰਡੇ ਦਾ ਮਤਲਬ ਲੜਾਈ ਜੱਤ ਦਾ ਜੀ, ਸਾਰਿਆਂ ਨੂੰ ਸਾਨੂੰ ਫਿਰ ਉਹ ਪੋਛੋ ਕਹਿੰਦੇ ਆ, ਪੋਛੋ ਉੱਧਰ ਜੀ, ਅਤੇ ਬਸ ਬਾਥਰੂਮ ਜਿੱਡਾ ਕਮਰਾ ਫਿਰ ਉਹਦੇ ਵਿੱਚ ਬੰਦ ਕਰ ਦਿੰਦੇ ਆ, 15-20 ਦਿਨ ਸਜ਼ਾ ਦਿੰਦੇ ਆ ਫਿਰ ਉਹ ਏਸੀ ਉਹਦੇ ਵਿੱਚ ਬੰਦ ਕਰ ਦਿੰਦੇ ਨੇ, ਵਿੱਚ ਲਾਈਟ ਕੋਈ ਜਾਂ ਕਿੱਦਾਂ ਜਿਵੇਂ ਹਨੇਰਾ ਜਿਹਾ ਦਿਖਾਉਂਦੇ ਨੇ ਆਪਣੇ, ਉੱਦਾਂ ਹੀ ਹੁੰਦਾ ਸਿਸਟਮ ਜਾਂ ਹੋਰ ਟੋਰਚ? ਹਨੇਰਾ ਜੇ ਕੋਈ ਲਾਈਟ ਨਹੀਂ ਅੰਦਰ, ਕੋਈ ਕੁਛ ਨਹੀਂ ਵੀ ਬੰਦਾ, ਕੋਈ ਪੱਖਾ ਨਹੀਂ, ਏਸੀ ਚੱਲ ਰਿਹਾ ਜੀ, ਵੀ ਐਂ ਨਹੀਂ ਹੈਗਾ ਅੰਦਰ, ਤੁਹਾਡੇ ਕੱਪੜੇ ਵੀ ਧਰਾ ਲੈਣੇ ਆ, ਇੱਕ ਬਸ ਚਾਦਰ ਜਿਹੇ ਟੈਪ ਪਤਲੀ ਚਾਦਰ ਦੇ ਦੇਣੀ ਆ, ਵੀ ਬੰਦਾ ਕੋਈ ਸੂਸਾਈਡ ਨਾ ਕਰ ਲਵੇ, ਕੋਈ ਕੁੰਡਾ ਨਹੀਂ ਉੱਪਰ, ਕੋਈ ਕੁਛ ਨਹੀਂ ਹੈਗਾ। ਫਿਰ 20 ਦਿਨ ਤੁਹਾਨੂੰ ਜੀ ਉਹ ਬਸ ਇੱਕ ਇੰਨਾ ਕੁ ਉਹਨਾਂ ਨੇ ਰੈਕ ਜਿਹਾ ਬਣਾਇਆ ਵਾ, ਉਹਦੇ ਵਿੱਚ ਨੂੰ ਟ੍ਰੇ ਬਣਾ ਦੇਣੀ ਆ ਰੋਟੀ ਵਾਲੀ ਪਲੇਟ, 20 ਦਿਨ ਤੁਹਾਨੂੰ ਬਾਹਰ ਦਾ ਸੂਰਜ ਨਹੀਂ ਦੇਖਣ ਦੇਣਾ ਹੈਗਾ। ਅਤੇ ਫਿਰ 20 ਦਿਨ ਤਾਂ ਸਾਨੂੰ ਸੂਰਜ ਵੀ ਨਹੀਂ ਦੇਖਣ ਦਿਆ ਜੀ ਉਹਨਾਂ ਨੇ। ਚਲੋ ਜੀ, 20 ਦਿਨ ਬਾਅਦ ਫਿਰ ਸਾਡੀ ਇਹ ਮੈਨੂੰ ਜੇਲ੍ਹ ਚੇਂਜ ਹੋ ਗਈ, ਕੈਂਪ ਚੇਂਜ ਹੋ ਗਿਆ, ਸਾਨੂੰ ਫਿਰ ਨਿਊ ਜਰਸੀ ਭੇਜਤਾ ਜੀ। ਨਿਊ ਜਰਸੀ ਜਾ ਕੇ ਜੀ ਫਿਰ ਸਾਨੂੰ ਉੱਥੇ ਪਤਾ ਲੱਗਿਆ ਵੀ ਤੁਸੀਂ ਦੁਬਾਰੇ ਅਪੀਲ ਲਓ, ਇੱਕ ਵਾਰ ਸਾਡੇ ਬਿਆਨ ਫੇਲ ਹੋ ਗਏ ਜੀ। ਅੱਜ ਇੱਕ ਆਪਣੇ ਜਿਹੜਾ ਗੁਰਮੰਤ ਪੰਨੂ ਵਕੀਲ ਆ ਜੀ, $8,000 ਦੇ ਵਿੱਚ ਕਰਿਆ ਸੀ ਇਹ 3 ਮੁੰਡਿਆਂ ਨੇ, ਸਿਕਸ ਫੋਰ ਜਸਟਿਸ ਵਾਲਾ ਜਿਹੜਾ, ਹਾਂ ਕਰਦਾ ਇਹ, ਅਸੀਂ 3 ਮੁੰਡੇ ਨੇ $8,000 ਦਿੱਤਾ ਜੀ ਇਹਨੂੰ। ਚਲੋ ਇਹਨੇ ਪਹਿਲੀ ਵਾਰ ਇੱਕ ਵਾਰ ਗੱਲ ਕਰੀ ਸਾਡੇ ਨਾਲ, ਅਤੇ ਕਹਿੰਦਾ ਵੀ ਕੋਈ ਗੱਲ ਨਹੀਂ ਮੈਂ ਤੁਹਾਡੇ ਬਿਆਨ ਪਾਸ ਕਰਾ ਦੂੰਗਾ, ਵੀ ਮੇਰੀ ਗਰੰਟੀ ਆ। ਚਲੋ ਜਦੋਂ ਤਰੀਕ ਆਈ ਜੀ, ਇਹਦੇ ਨਾਲ ਗੱਲ ਸਿੱਧੀ ਕੀਤੀ ਸੀ ਜਾਂ ਕਿਸੇ ਰਾਹੀਂ ਕੀਤੀ ਸੀ ਜਾਂ ਇਹਦਾ ਕੋਈ ਬੰਦਾ ਸੀ? ਸਾਨੂੰ ਇੱਕ ਸਾਡੇ ਮੇਰੇ ਨਾਲ ਮੁੰਡਾ ਤਾ ਜੀ, ਉਹਦਾ ਅੰਕਲ ਤਾ ਜੀ ਉੱਥੇ, ਉਹਦੇ ਮਾੜੇ ਮੋਟੇ ਲਿੰਕ 'ਤੇ ਜੀ, ਉਹ ਕਹਿੰਦੇ ਤੁਸੀਂ ਇਹ ਕਰ ਲਓ ਵੀ ਇਹ ਕੰਮ ਕਰਾ ਦੂ, ਵੀ ਗਰੰਟੀ ਲੈਂਦਾ।
चलो असी करता जी, असी अपने उन्होंने कहता बंद घरदे ने उन्होंने पैसे देते, उन्होंने खाते पाते अठ अठ डालर जी। जो तरीक है जी, जी जज को बैठे हाँ, साडा वकील ही नहीं पहुँचे जी, कोई ये पहुँचे नहीं तरीक से जी। उत्ते ना वीडियो कॉन्फ्रेंसिंग राही होंगी है जी, उत्ते वीडियो कॉन्फ्रेंसिंग कहें भी तुम थोड़ा वकील सूँ ट्रांसलेशन दिता वा जी। हूँ मैं जी असी सवेरे नाले सुनेहा दिता जी, उत्ते इहदे मुंशी ने फोन चुकया भी साड़ी तरीक अज, वह कहिंदा कोई चक्कर नहीं, ये तरीक तो नहीं आया जी, ये पैसे तुहाडे कोलों लै ले, तरीक तो नहीं आए, पेशे नहीं होए उत्थे। चलो जी उस तो बस जज ने सानू फिर भी कहो चल कोई नहीं है, डेपुटेशन लाती उन्हें जज ने लाती जी, डेपुटेशन भी तुहानू डिपोर्ट किया जाता। उस तो बाद जी एक हरप्रीत वकील था जी अपना नवें शहर करनी था जी, फिर असी वह करे जी, वह बेचारा सानू जेल च मिलन आया, हाँ वह ले गया $3,500 जी, $3,500 तो भी वह कहता मैं थोड़ी अपील लाना भी देखो बाकी थोड़ी किस्मत आ। चलो बेचारे ने अपील लाई जी, अपील फिर फेल हो गई। अच्छा। चलो जी उस तो बाद एक नीलम वकील थी जी गुजरात की। अच्छा। फिर असी वह करी जी $2,500 के बिच, फिर वह करी जी, फिर भी मतलब बयान फेल हो गए, मतलब बयान उन्हें दोबारे कराते हूँ, मतलब डेपुटेशन टुटी नहीं हैगी, फिर करते बयान। उस तो बाद जी फिर एक उत्थे गोरा वकील था जी, तो वह कहता भी मैं मतलब सानू जेल च मिलना आया, क्योंकि जिकन अपने उरे होंगे वकील वह भी कैंप के घूमते फिर जाने सू केस मिलना। अच्छा। हाँ चलो वकील उत्थे कैंपा के आने जोड़े लोकल वकील आ जाने। अच्छा। चलो असी उन्हें साड़ी गल हुई, वह कहता भी तुम मैनू भी जे तो फिर थोड़े बयान पास कराते मैं फिर तो लूँगा $6,000 भी नहीं मैं तो $2,000 लूँगा जे फेल हो गए भी, पहला $2,000 तो मैं भी छे जे पास हो गए फिर मैं केस भी लड़ूंगा थोड़ा, फिर $6,000 लूँगा। चलो असी भी सोचा मैं $8,000 तो खूह चेगे रहे, इन्हें तो पैसे लेंदे नहीं तो वकील कोई भी आम $3,000-$4,000 लेंदे थे कली वो अपील लाने का। चलो जी असी फिर देता जी उन्होंने बेचारे $2,000। चलो उन्हें साढ़े फिर दोबारा तीजी बार फिर बयान कराए, बयान कराने तो बाद फिर बयान फेल करते डेपुटेशन, हाँ चौथी बार जी फिर वह हो गया डेपुटेशन, फिर सानू न्यू जर्सी चाह के टैक्सस भेजता। अच्छा। फिर उस तो बाद, उस तो बाद जी सानू टैक्सस भेजता जी, टैक्सस भेजे बाद सानू पता लगता भी हुण सानू चढ़ाउणगे वापस। टैक्सस तो बाद सानू न्यूयॉर्क ले गए जी। अच्छा। न्यूयॉर्क लेके गए जी। चलो असी इन्हां नूं कहा जी उत्ते जिहड़े हैगे भी सानू तुसीं इंडिया भेज दो, सानू टाइम सानू निकल जां सानू कढ दो भी जां सानू इंडिया भेज दो। फिर की कहिंदे सीगे इह? उह कहिंदे भी भी जिकण साडा उप्पर दे प्रोसैस चल रहा है भी असी फिशरी दे अंडर सीगा हैना, इहदे विच कुछ नहीं कर सकदे हैगे भी, जिवें भी उप्पर ते रिपोर्ट आऊगी असीं उदां उह करना, जे डिपोर्ट ते आ गई तां तुहानूं डिपोर्ट कर देंगे, जे बाहर कढ़न दी आ गया तां बाहर, क्योंकि उस टाइम ना करोना शुरू हो गया था जी, थोड़ा थोड़ा चल पिया सी करोने का कम, सानू उ भी डर था जी भी जे कि करोने जुगी भी मरूंगे तो इंडिया जाके तो मरीए, घर जाके मर जूंगे भी, और डेड बॉडी भी नहीं भेजनी किसी ने, क्योंकि उत्थे असी देखिया एक दो मुंडा ना साडे कैंप उहदे बैरक दे विचों लेके गए, मुंडा वापस नहीं आए दो जी। अच्छा। मैं अपने इंडियंस मुंडे सीगे। अच्छा। उन्हें डैथ हो गई सी, डैथ हो गई जी, वो मैनू टाइम लगता नहीं भी डेड बॉडी भी उन्होंने आई है जोरे, वो दो बंदे फिर सारे अं होर डर गए जी उत्थे सामने इन्हों की डैथ हुई, उन्होंने थोड़ी खंघ जुकाम की बुखार की शिकायत थी, तो उन्होंने ले गए जी, उन्होंने सानू तो ऐसा भी चलो कितने लागे ना रुक गया होना वो अपने पोशो के। चलो जब उ फिर जो रोटी खाना उत्थे असी न्यूयॉर्क ना थोड़े ग्राउंड चुनू हो गए ना बाहर कंटीन बनी थी उत्थे जाते थे, उत्थे ना फिर कई आले दुआले बैरकों के मुंडे कट्ठे हो जाते थे, फिर वो उत्थे पता लगे लग्या पता भी वो मुंडे तो उरे कैंप च है नहीं भी, इन्होंने पता नहीं कितने भेजते, क्यों मेरे वो मुंडे ना डैथ पता नहीं किवें हुई है जी, उन्होंने करी आ करोना देख के जी पता नहीं क्या होया कुछ नहीं पता, तुहानूं इह खबर पता लग गई भी उन्हां दी डैथ हो गई, फिर सारे डर गए जी, फिर तो जी कोई ऐ देख लो भी एक दूजे दे बैड पर भी नहीं जाता है, एक तुहाडा जिवें कैंपां दे विच कहिंदे ने इलाज दा कोई मुहैया कराउंदे सी उह जां कहिंदे बीमारियां बहुत लग जांदियां सीगियां उत्थे, खाज बहुत लगदी जी, खाज दा कोई खाज इन्नी ज़्यादा थी जी हरेक बंदे नूं खाज हुंदी थी, हुण डरदे आए नहीं, तो उन्हां नूं दसदे असीं भी जे असीं खाज बारे दसता तां फिर कल्ले नूं फिर शिफ्ट कर देणा इन्हां ने कमरे दे विच छोटे जिहे दे विच, फिर 15-15 दिन फिर रखदे आ जी, कोई भी मान लो एलर्जी हो गई दसदे नहीं सी भी डर लगता सी भी कितने कल्ले ना करदे, फिर कम ओवर भी ऐ मास छिल होण लग गया जी, फिर तां दसदे थे, फिर उन्होंने अलग कमरे च रखना जी उन्हां नूं, फिर चाहे उत्थे 5 दिन लगन 10 दिन लगन जद तक ठीक नहीं हुंदा जी बंदा, तां करके डरदे दस दिंदे, फिर ऊं सारे डर गए जी भी कितने ऊं आए टीका ला के मार देण करोना करके, फिर जी चलो साडी सुन ली रब ने, फिर मार्च के विच जी अप्रैल च मार्च के अप्रैल च करोना पूरा था जी है ना, तो अप्रैल के सानू इन्होंने फिर
ਉੱਥੋਂ ਕੱਢੇ ਅਸੀਂ 40 ਮੁੰਡੇ ਜੀ ਉਹ ਬੈਰਕ ਦੇ ਵਿੱਚੋਂ ਜੀ 40 ਕੱਢ ਕੇ ਜੀ ਫਿਰ 250 ਬੰਦਾ ਭਰਿਆ ਜਹਾਜ਼ 'ਚ ਇਹਨਾਂ ਨੇ ਦੁਬਾਰੇ ਫਿਰ ਟੈਕਸਸ ਲੈ ਕੇ ਆ ਗਏ ਸਾਨੂੰ ਜੀ ਐਂਡ ਦੇ ਵਿੱਚ ਨਿਊਯਾਰਕ ਤੋਂ ਦੁਬਾਰਾ ਟੈਕਸਸ ਆ ਅਸੀਂ ਕੈਂਪ ਦੇ ਵਿੱਚ ਫਿਰ ਟੈਕਸਸ ਦੇ ਵਿੱਚੋਂ ਸਾਨੂੰ ਜਹਾਜ਼ 'ਚ ਬਿਠਾ ਲਿਆ ਜੀ ਇਹਨਾਂ ਨੇ ਹੱਥਕੜੀਆਂ ਲਾ ਕੇ ਜੀ ਘੱਟ ਤੋਂ ਘੱਟ 120 ਬੰਦਾ ਉਹਨਾਂ ਦਾ ਇਮੀਗ੍ਰੇਸ਼ਨ ਦਾ ਜੀ ਨਾ ਅਮੈਰੀਕਾ ਪੁਲਿਸ ਦਾ ਫਿਰ ਸਾਨੂੰ ਦਿੱਲੀ ਛੱਡ ਕੇ ਗਏ ਜੀ ਉਹ ਸਾਨੂੰ ਕੋਈ ਕਾਗਜ਼ ਨਹੀਂ ਦਿਆ ਜੀ ਇਹਨਾਂ ਨੇ ਕੋਈ ਮੈਨੂੰ ਲੱਗਦਾ ਡੈਪੋਟੇਸ਼ਨ ਨਹੀਂ ਲਾਈ ਜੀ ਸਿੱਧਾ ਉਹਦੇ ਕੈਂਪ 'ਚੋਂ ਚੱਕਿਆ ਸਿੱਧਾ ਜਹਾਜ਼ 'ਚ ਬਿਠਾ ਲਿਆ ਜੀ ਕੋਈ ਸਾਈਨ ਨਹੀਂ ਕਰਵਾਏ ਜਿੱਕਣ ਧੱਕੇ ਨਾਲ ਮਤਲਬ ਵੀ ਭੇਜਣਾ ਹੁੰਦਾ ਉਹ ਕੰਮ ਕਰਿਆ ਕੋਈ ਕੈਂਪ ਦੇ ਵਿੱਚ ਨਹੀਂ ਸਾਈਨ ਕਰਾਏ ਸਾਤੇ ਕੋਈ ਕਿਤੇ ਨਹੀਂ ਕਰਾਏ ਬਸ ਫਿਰ ਸਾਨੂੰ 250 ਬੰਦੇ ਨੂੰ ਜਹਾਜ਼ ਚੜ੍ਹਾ ਕੇ ਜੀ ਲਿਆ ਕੇ ਦਿੱਲੀ ਉਤਾਰਿਆ ਸਿੱਧਾ ਜੀ ਜਾਂ ਤੁਹਾਨੂੰ ਉੱਥੇ ਦੀ ਪੁਲਿਸ ਇੱਥੇ ਆ ਕੇ ਛੱਡ ਕੇ ਗਈ ਜਿੱਦਾਂ ਆਪਾਂ ਸੁਣਦੇ ਹਾਂ ਵਿੱਚ ਰੇਸਿਜ਼ਮ ਦਾ ਬੜਾ ਰੌਲਾ ਸੁਣਦੇ ਨੇ ਵੀ ਇੰਡੀਅਨਸ ਨਾਲ ਬਹੁਤ ਹੁੰਦਾ ਉਦਾਂ ਦਾ ਕੋਈ ਵਾਕਿਆ ਤੁਹਾਡੇ ਨਾਲ ਹੋਇਆ ਹੋਵੇ ਕਾਲਿਆਂ ਦਾ ਕਹਿੰਦੇ ਨੇ ਉੱਥੇ ਬੜਾ ਕਾਲੇ ਇੰਡੀਅਨ ਨਾਲ ਆਪਣੇ ਨਾਲ ਲੱਗਦੇ ਬਹੁਤ ਜੀ ਉਹ ਨਾ ਅਸਲ 'ਚ ਨਾ ਖਾਣ ਪੀਣ ਦੇ ਬਹੁਤੇ ਭੁੱਖੇ ਆ ਜੀ ਕਾਲੇ ਹਾਂ ਉਹ ਨਾ ਜੇ ਰੌਲੇ ਦਾ ਖਾਣ ਪੀਣ ਪਿੱਛੇ ਪੈਂਦਾ ਹੋਰ ਤਾਂ ਅੰਦਰ ਤਾਂ ਕੋਈ ਹੋਰ ਚੀਜ਼ ਨਹੀਂ ਤੀ ਹੁੰਦੀ ਉਹਨਾਂ ਨੇ ਮਤਲਬ ਜੇ ਆਪਣਾ ਟ੍ਰੇ ਦੇ ਵਿੱਚ ਬ੍ਰੈਡ ਰੱਖਦੇ ਕਦੇ ਬ੍ਰੈਡ ਚੱਕ ਲੈਣੇ ਕਦੇ ਪੀਨਟ ਬਟਰ ਚੱਕ ਲੈਣਾ ਉਹਨਾਂ ਨੇ ਕਦੇ ਉਹ ਟਿੱਕੀ ਹੁੰਦੀ ਸੀ ਆਲੂਆਂ ਦੀ ਉਹ ਚੱਕ ਲੈਣੇ ਚਲੋ ਮੀਟ ਤਾਂ ਅਸੀਂ ਖਾਂਦੇ ਤੇ ਮੀਟ ਅਸੀਂ ਕਾਲੇ ਨੂੰ ਹੀ ਦੇ ਦਿੰਦੇ ਤੇ ਜਿਹੜਾ ਹੁੰਦਾ ਸਾਨੂੰ ਜੀ ਮੀਟ ਤਾਂ ਦੇ ਦਿੰਦੇ ਉਹ ਫਿਰ ਵੀ ਨਹੀਂ ਸਾਲੇ ਰੱਜਦੇ ਹੈਗੇ ਅੱਛਾ ਰੌਲਾ ਕੋਈ ਨਹੀਂ ਸੀ ਸਿਰਫ ਖਾਣ ਪੀਣ ਦਾ ਰੌਲਾ ਕਾਲਿਆਂ ਨਾਲ ਇੰਡੀਅਨਸ ਦਾ ਉਹ ਕਹਿੰਦੇ ਵੀ ਸਾਨੂੰ ਦੋ ਜੀ ਅਸੀਂ ਮੈਗੀ ਵਗੈਰਾ ਲੈ ਲੈਣੀ ਹੈ ਫਿਰ ਚਾਹੇ ਮਤਲਬ ਉਹ ਪਿਆਰ ਨਾਲ ਮੰਗ ਲੈਂਦੇ ਸਾਤੇ ਵੀ ਆਹ ਦੇ ਦਿਓ ਸਾਨੂੰ ਮੈਗੀ ਸਾਨੂੰ ਤਕਰੀਬਨ 2-3 ਮੈਗੀਆਂ ਰੋਜ਼ ਇੱਕਣੇ ਦੇਣੀਆਂ ਪੈਂਦੀਆਂ ਹੁੰਦੀਆਂ ਅਸੀਂ ਡਰਦੇ ਵੀ ਤਾਂ ਉਰੇ ਕਾਹਨੂੰ ਲੜਨਾ ਕਿਸੇ ਨਾਲ ਖਾਣਾ ਪੀਣਾ ਦਾ ਮਤਲਬ ਬਹੁਤ ਉਹ ਤਾਂ ਜੀ ਜਿੰਨਾ ਕੁ ਅਸੀਂ ਖਾਂਦੇ ਨਾਲ ਸਾਡੇ ਉਹਨਾਂ ਉਹ ਖਾ ਜਾਂਦੇ ਸਾਡਾ ਅੱਛਾ ਉਹਨਾਂ ਹੀ ਖਾ ਜਾਂਦੇ ਤੇ ਜੀ ਉੱਥੇ ਕੋਈ ਤੁਸੀਂ ਕਦੇ ਸ਼ਿਕਾਇਤ ਨਹੀਂ ਕੀਤੀ ਉਹਨਾਂ ਨੂੰ ਅਧਿਕਾਰੀਆਂ ਨੂੰ ਜਾਂ ਕੁਛ ਵੀ ਯਾਰ ਸਾਡੇ ਨਾਲ ਆਹ ਹੋਈ ਜਾਂਦਾ ਸ਼ਿਕਾਇਤ ਕਰੀ ਆ ਜੀ ਉਹ ਤਾਂ ਇੰਨੇ ਮਤਲਬ ਕਾਲੇ ਤਾਂ ਇਹ ਦੇਖ ਲਓ ਜੀ ਐਡੇ ਉਹ ਤੇ ਨਾ ਜਿਹੜੀ ਉੱਥੇ ਸਕਿਉਰਟੀ ਵਾਲੀ ਦੀ ਮੈਡਮ ਉੱਥੇ ਅੰਦਰ ਮਤਲਬ ਦੋ ਸਕਿਉਰਟੀ ਵਾਲੇ ਬੈਠਦੇ ਨੇ ਬੈਰਕ ਦੇ ਵਿੱਚ ਉਹ ਨਾ ਕਿਤੇ ਇੱਕ ਮੈਡਮ ਤੀ ਜੀ ਉਹ ਕਿਤੇ ਉਹਨੇ ਉਹਨੂੰ ਗੋਰੇ ਨੂੰ ਘੂਰਤਾ ਉਹ ਕਿਤੇ ਬੈਰਕ ਦੇ ਵਿੱਚ ਨਾ ਜੀ ਐਂ ਦਰਵਾਜ਼ਾ ਖੋਲ੍ਹ ਕੇ ਦੇਖਣ ਲੱਗੀ ਜਾਂ ਨਾ ਉਹ ਹੁੰਦਾ ਦੁਪਹਿਰੇ ਨੂੰ 20-25 ਮਿੰਟ ਨਾ ਬਾਹਰ ਕੱਢਦੇ ਨੇ ਜੀ ਮਾਹੌਲ ਦੇ ਵਿੱਚ ਵੀ ਆਲੇ ਦੁਆਲੇ ਕਮਰੇ ਹੋਵੇ ਗੱਬੇ ਵਿਹੜਾ ਹੋ ਗਿਆ ਵਿਹੜੇ 'ਚ ਕੱਢ ਦਿੰਦੇ ਕੁਰਸੇ ਲੱਗੇ ਵੀ ਟੀਵੀ ਟੂਵੀ ਦੇਖ ਲਓ ਉਹ 15 ਮਿੰਟ 'ਚ ਜਾਂਦਾ ਉਹ ਮੈਡਮ ਅੰਦਰ ਦੇਖੀ ਦੇਖਣਾ ਵੀ ਉਹ ਦੇਖਦੀ ਹੁੰਦੀ ਕਿਸੇ ਨੇ ਕੋਈ ਉਹ ਤਾਂ ਨਹੀਂ ਸਮਾਨ ਤਾਂ ਨਹੀਂ ਰੱਖਿਆ ਵਾ ਕੋਈ ਹੋਰ ਤਾਂ ਨਹੀਂ ਉਹਨੇ ਕਾਲੇ ਨੇ ਨਾ ਉਹਨੂੰ ਅੰਦਰ ਬੰਦ ਕਰਤਾ ਬੈਰਕ ਦੇ ਵਿੱਚ ਜਿਹੜੀ ਉੱਥੇ ਦੀ ਅਧਿਕਾਰੀ ਸੀ ਸਕਿਉਰਟੀ ਵਾਲੀ ਇੰਨਾ ਮਤਲਬ ਉਹ ਉਹਨਾਂ ਦਾ ਮੂੰਹ ਪਿਆ ਵਾ ਉੱਥੇ ਦੇਖ ਲਓ ਫਿਰ ਉਹ ਕਾਲੇ ਨੂੰ ਜੀ ਉਹ ਕਹਿੰਦਾ ਵੀ ਜਾਂ ਮੈਨੂੰ ਡਿਪੋਰਟ ਕਰ ਦਿਉ ਜਾਂ ਮੈਨੂੰ ਬਾਹਰ ਕੱਢੋ ਉਹ ਐਂ ਕਹਿ ਰਿਹਾ ਜੀ ਉਹਨਾਂ ਨੂੰ ਫਿਰ ਜੀ ਉਹਨਾਂ ਨੂੰ ਸਾਡੀ ਬੈਰਕ 'ਚੋਂ ਲੈ ਕੇ ਫਿਰ ਕਾਲੇ ਜਿਹੜੇ ਹੈਗੇ ਜੀ ਉਹ ਰੌਲਾ ਪਾਉਂਦੇ ਤੇ ਪੰਜ ਪਤਾ 6 ਤੇ ਜੀ ਉਹ ਫਿਰ ਉਹਨਾਂ ਨੂੰ ਅਲੱਗ ਰੱਖਿਆ ਜੀ ਸਾਰਿਆਂ ਨੂੰ ਜਿਹੜੇ ਲੜਦੇ ਤੇ ਉਹਨੇ ਤਾਂ ਸਕਿਉਰਟੀ ਵਾਲੀ ਨੋ ਕਰਤਾ ਤਾਂ ਅੰਦਰ ਬੰਦ ਕਰਤਾ ਅੱਛਾ ਉੱਥੋਂ ਦੀ ਸਕਿਉਰਟੀ ਵਾਲੀ ਉਹ ਅੰਦਰ ਬੰਦ ਇੰਨੀ ਉਹਨਾਂ ਦੀ ਜਾਨੀ ਕਿ ਮਾਫੀਆ ਇੰਨਾ ਚੱਲ ਇੰਨਾ ਮਾਫੀਆ ਜੀ ਉੱਥੇ ਇਹਨਾਂ ਦਾ ਫਿਰ ਉਸ ਤੋਂ ਬਾਅਦ ਜੀ ਦਿੱਲੀ ਆ ਕੇ ਤਾਰਤਾ ਜੀ ਸਾਨੂੰ ਚਲੋ ਉਸ ਤੋਂ ਬਾਅਦ ਇਹਨਾਂ ਨੇ ਵੀ ਸਾਨੂੰ ਦਿੱਲੀ ਵਾਲੇ ਨੇ ਕੁਛ ਨਹੀਂ ਉਹ ਕਰਿਆ ਹੈਗਾ ਕੋਈ ਇੱਥੇ ਕਾਗਜ਼ੀ ਕਾਰਵਾਈ ਨਹੀਂ ਸਾਨੂੰ ਕਹਿੰਦਾ ਚੱਕੋ ਸਮਾਨ ਪਿਛਲੇ ਗੇਟ ਨੂੰ ਸਾਨੂੰ ਕੱਢਤਾ ਜੀ ਏਅਰਪੋਰਟ 'ਤੇ ਅੱਛਾ ਇੱਥੇ ਵੀ ਉੱਕਣੀ ਕੱਢਤਾ ਕਹਿੰਦੇ ਜਾਓ ਚਲੋ ਉਸ ਤੋਂ ਬਾਅਦ ਜੀ ਆ ਕੇ ਅਸੀਂ ਚਲੋ ਘਰ ਆ ਗਏ ਆਪਣਾ ਘਰ ਮਿਲ ਮੁਲ ਕੇ ਜੀ ਫਿਰ ਅਸੀਂ ਜੰਟ ਨਾਲ ਗੱਲ ਕਰੀ ਵੀ ਤੂੰ ਜਿੰਨਾ ਉਹ ਤੁਹਾਡਾ ਸਫ਼ਰ ਸੀਗਾ ਸਾਰਾ ਇੱਥੋਂ ਜਾਂਦੇ ਹੋ ਉੱਥੇ ਰਹਿੰਦੇ ਹੋ ਫਿਰ ਮੁੜ ਕੇ ਆਉਂਦੇ ਹੋ ਮਹਿਸੂਸ ਕੀ ਕੀਤਾ ਵੀ ਯਾਰ ਪਹਿਲਾਂ ਇੱਥੋਂ ਗਏ ਉੱਥੇ ਵੀ ਕੁਛ ਨਹੀਂ ਬਣਿਆ 50-55 ਲੱਖ ਰੁਪਈਏ ਦੇ ਵਿੱਚ ਆ ਗਏ ਤਾਂ ਮੁੜ ਕੇ ਫਿਰ ਜਿਹੜਾ ਬੰਦਾ ਉਰੇ ਰੋਟੀ ਖਾ ਰਿਹਾ ਵੀ ਠੀਕ ਆ ਵੀ ਵਧੀਆ ਰੋਟੀ ਪਾਣੀ ਕਿਸੇ ਨੇ ਕੁਛ ਦੇਣਾ ਨਹੀਂ ਕਿਸੇ ਦਾ ਵੀ ਰੋਟੀ ਖਾ ਰਿਹਾ ਵੀ ਉਹਨੂੰ ਲੋੜ ਨਹੀਂ ਹੈ ਜਾਣ ਦੀ ਯਾਰ ਕੋਈ ਫਾਇਦਾ ਨਹੀਂ ਹੈਗਾ ਕੋਈ ਐਡਾ ਉੱਥੇ ਸੌਖਾ ਕੰਮ ਵੀ ਨਹੀਂ ਹੈਗਾ ਕੋਈ ਕੁਛ ਨਹੀਂ ਹੈ ਘਰ ਘਰ 'ਤੇ ਜਿਹੜਾ ਇੱਕ ਰੂਮ ਲੈਣਾ ਬੰਦੇ ਨੇ ਰੂਮ 'ਚੋਂ ਕੰਪਰ ਅਤੇ ਰੂਮ ਵਿੱਚ ਕੋਈ ਐਡੀ ਗੱਲ ਤਾਂ ਕੋਈ ਹੈ ਨਹੀਂ ਕਿਤੇ ਸਾਰਾ ਕੁਛ ਪੈਸਾ ਵੀ ਨਹੀਂ ਹੈ ਵੀ ਜਿਹੜਾ ਬੰਦੇ ਦੇ ਜ਼ਿਆਦਾ ਹੀ ਹਾਲਾਤ ਆ ਵੀ ਇੱਕ ਵਿਚਾਰੇ ਕਿਸੇ ਕੋਲ ਕਿੱਲਾ ਹੈ ਅੱਧਾ ਕਿੱਲਾ ਹੈ ਵੀ ਉਹ ਵੇਚ ਕੇ ਉਹਦਾ ਲੋਟ ਆ ਜਾਵੇ ਉਹ ਵੀ ਆਇਆ ਵੀ ਜੇ ਪਹੁੰਚ ਜਾਵੇ 2 ਨੰਬਰ 'ਚ ਹੁਣ ਬਈ ਆਏ ਤਾਂ ਕੁਛ ਨਹੀਂ ਪਹੁੰਚਣ ਦਾ ਵੀ ਮੈਂ ਤਾਂ ਇਹੀ ਗੱਲ ਕਹਿੰਦਾ ਵੀ ਜੇ 1 ਨੰਬਰ 'ਚ ਬਣ ਜਾਵੇ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ ਵੀ 2 ਨੰਬਰ ਦਾ ਰਿਸਕ ਲੈਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਆਪਣੇ ਪੰਜਾਬ ਦੇ ਘੱਟ ਤੋਂ ਘੱਟ ਵੀ 19-20-21 ਦੇ ਵਿੱਚ ਲੱਖਾਂ ਮੁੰਡੇ ਵਾਪਸ ਆ ਗਏ ਅਮਰੀਕਾ ਦੇ ਹਜ਼ਾਰਾਂ ਨਹੀਂ ਲੱਖਾਂ ਆ ਗਏ ਕਿਉਂਕਿ ਕੋਈ ਮਤਲਬ ਦਿਨ ਇਹੋ ਜਿਹਾ ਹੁੰਦਾ ਨਹੀਂ ਤਾਂ ਅਪ੍ਰੈਲ ਮਈ 19 ਤੋਂ ਲੈ ਕੇ 21 ਤੱਕ ਜਦੋਂ ਕਰੋਨਾ ਖਤਮ ਹੋਇਆ ਉਹ ਤੱਕ ਵੀ ਕਿਹੜਾ ਦਿਨ ਆ ਉਹ ਵੀ ਜਿਹੜਾ ਜਹਾਜ਼ ਭਰ ਕੇ ਦਿੱਲੀ ਨਹੀਂ ਉਤਰਿਆ ਹੈਗਾ ਇੱਕ ਦਿਨ ਛੱਡ ਕੇ 2 ਦਿਨ ਛੱਡ ਕੇ ਡੇਲੀ ਜਹਾਜ਼ ਆਉਂਦਾ ਹੁੰਦਾ ਤਾਂ ਡੇਲੀ ਜਹਾਜ਼ ਇੱਥੋਂ ਜਾਂਦੇ ਸੀਗੇ ਡੇਲੀ ਜਹਾਜ਼ ਆਉਂਦੇ ਸੀ ਦੇਖ ਲਓ ਕੈਂਪਾਂ ਦੇ ਵਿੱਚ ਇੰਨਾ ਕੁ ਬੰਦਾ ਬੈਠਾ ਦਾ ਆਪਣਾ ਇੰਡੀਆ ਦਾ ਵੀ ਕੈਂਪਾਂ ਦੇ ਵਿੱਚ ਰੱਖਣ ਵਾਸਤੇ ਜਗ੍ਹਾ ਹੁੰਦੀ ਜਿੱਥੇ 40 ਬੰਦੇ ਰੱਖਦੇ ਤੇ ਉੱਥੇ 70-70 80-80 ਬੰਦੇ ਰੱਖੇ ਹੋਏ ਤੇ ਆਪਣੇ ਇੰਡੀਅਨਸ ਇੰਨੇ ਅਮਰੀਕਾ ਜਾਂਦੇ
एक सिर्फ चाइना वाले कड़े है उन्होंने बाहर, बाकी तो सीधा कह रहे थे जज उत्ते भी एशिया वाले वास्ते साडे कोल बाउंड नहीं है। चाइना वाले का पता लगे भी क्यों कड़े उन्होंने, क्यों चाइना वाले का कोई इदा दस रहे थे भाई चाइना वाले ना जो बंदा एक बार चले गया बाहर उन्होंने बयान देता, बयान था पोलिटिकल स्टेज वाले होंगे थे फिर वो ना भी एंट्री नहीं दोबारे चाइना च उन्होंने। अच्छा चाइना वाले उत्थे जाके पोलिटिकल बयान दे देंगे सी, हां चले गए उन्होंने बयान कराते एक बार पोलिटिकल बयान भी सानू स्टे चाहिए और असैलम लाने जरा चाइना जी एंट्री नहीं है वापस दोबारे ना ये एंट्री दोबारे बंद बाढ़ दी अपने मुल्क चाइना जी। इतने चलो पहुंचे तुम दिमाग च की आया जब इंडिया एयरपोर्ट तो बाहर निकले अपना देश देखे अपने लोग देखे? यार भाई फिर तो यही गलती भी बहुत भारी गलती होगी भी इतने वर्ग का नज़ारे नहीं भाई जेडे उत्ते दुख तकलीफा कट्टियाँ बस पूछना कुछ भाई फिर तो रोना आ गया उरे आके तो घरद्या ने की कहा घरद्या ने देखा भी साडा आ गया मुंडा यार बस यही गल कहते भी चलो थोड़ी जान बच गई भी करोना चलता था भी कोई गल नहीं जो नुकसान हो गया भी कोई नहीं भी बंदे दे उपर पैसा नहीं है घर जैन तो बेचारे ने क्या कहना था जी हम जो नुकसान तो नुकसान है जोड़ा हो गया थोड़ा पता ही है नहीं 55 लाख रुपया दो किले बेच के हो जाता नहीं बंदे का चलो माड़ा मोटा हूँ कुछ कोल तो ही पैसे कुछ आड़ती फल लेते कुछ चलो तो करना ही पैंता जी चिकन भी आया तो हम पता ही है थोनों। चलो जी फिर असं ये को गए जंट को जी भी हूँ तू दस औखे भारी भी हो बतेरा भी तू साडे नाल करया गया है भी तू सानू पहले ही दस दिंदा भी हाँ सेफ नहीं मैं लंघला आ सकता था भी तैं सेफ की गल क्यों करी भी तेरा 10 लाख रुपया रहा तो भी अच्छा तेन देने कदम ना नहीं करी। चलो जी जंट कहता भी वो तो उसे ट्रंप ने ऐ करता वो करता जी इन्हें कोई भी सानू अखीर धमकी लग गया देने की कहता मेरे बारे वाले पुछ लो मैं कौन हाँ। अच्छा हाँ ये गल कही मैनू पहले जाती सर सानू क्योंकि असी दो जने तो एक मेरा भतीजा था जी पिंड का वो मेरे तो पहला आ गया था 4 महीने तो मैं वो 4 महीने बाद आ गया मैं 9 महीने बाद आया तुम गए इकट्ठे ही सके ना अरे 5 दिन पहला गया था जी। अच्छा तो मैं 5 तरीक चढ़िया मैं 5 तरीक चढ़िया था जी। अच्छा चल जी कहें भी क्योंकि BJP का थोड़ा जहा होता ना BJP की इलेक्शन भी लड़ी थी MLA की जो एजेंट सी हाँ जी। चलो कहें मेरे बारे फिर कहता वाले पुछ लो सी भी क्या चीज़ा मैं चलो फिर असं क्या मगा भी चलो हूँ तो मरे भी तो आए हो चलो जी असं 10 दिन दे के फिर गेड़े गुड़े मारे थे को कहता भी गल ही ना करो पैसे का ना मैं मोड़ना ना मेरे को गल करो असं इन्हू भी कुछ ना कुछ तो मोड़ दे मेरा 55 लाख रुपया खर्चा गया तेरे करके आया भी तेन तो 30 लाख रुपया चले गया भी 25 तो मेरा तो होर पर तेरी गलती ना खर्चा आया था भी नहीं सानू क्या लोड़ती एक वो करन दी भी असं जे मैक्सीको के मुड़े होंगे तो चंगे थे साढ़े बाद पासपोर्ट पर स्टैंप लग गई थी घूमे तो दोबारे फिर हो जाता अटके चले जाते जे तेन पता था माहौल नहीं है भी तेरे बंदे अगे नहीं फिर असं क्या इन भी तेरी तो उरे जब तैं दिल्ली तो चढ़ा दे उस तो बाद साढ़े गले नहीं करी अगे ग्रीस बंदे होर मैक्सीको होर बार्डर टपाने वाले होर चेन बनी हुई कनैक्शन पंजाब वाले का दिल्ली खत्म आ। अच्छा। जो दिल्ली सानू चढ़ाया है दिल्ली होर बंदे आ गए थे यह तो सिर्फ उरे पैसे लेके जिन्हें ना रखने रख के बाकी दिल्ली दे दें दिल्ली तो फिर बंद चैन चलती है गांह उत्तों फिर एयरपोर्ट तो किसी ने चढ़ा फिर उत्तर काउंटर दसना भी इन्ने नंबर काउंटर लग जाओ जी तो आना उत्ते बंद दस्या वै स्टैंपा ला ला तोर देने गाँ। चलो जी कहिंदा नहीं कहिंदा मैं नहीं पैसे देने। चलो जी इत्थे असीं करनाल गए DIG दी मैडम असीं उत्थे दरखास्त दित्ती दरखास्त दे के ओह चलो जी उन्हें बेचारी ने साडी सुनी जी उन्हें सारी स्टोरी सुनी कहिंदी भी सच दसो होया क्या असीं दसी जी सानू आह गल कही भी सेव कढ़ाऊंगा भी 40 लाख च गल हुई थी 30 ले गया जी। ठीक है जी भी आह गल हुई है जी भी जे तो कुछ बनता जी भी तां तां असीं दरखास्त ले लियो भी नहीं सानू कानू हैरान ना करियो जी भी बाकी जे कोई खर्च पानी तो भी दस दो नहीं उन्हें बेचारी तरस करके जी वो कहती भी जिन्हें असल पैसे उन्ने लिखो मगा जी उन्ने लिखोंगे असं मगा दिते भी कैश आई सारे कोई बैंक अकाउंट नहीं दिते पे भी कल तुम कहो जी ये गल चलो जी मैडम ने साड़ी बेचारी ने इन्नी हेल्प करी उन्हें उत्थों ही परचा कट के दूजे दिन मतलब उदने परचा कट के दूजे दिन इन्हों को वाले भेजता एस अपने SSP दफ्तर चलो जी भेजा वा जी ये अरैसट हो गए फिर साढ़े मगर फिर जी भी तुम दरगाह अपना परचा कैंसल बयान दे दो भी जेल के बच्चा बंदा जे मगर भी हूँ असं क्यों करिए। चलो जी उस तो बाद जी फिर जो असी परचा कराता फिर होर मुंडे नूं पता लग गया जी फिर सारे लागे दरखास्त देना फिर किसी 5 लाख किसी 4 लाख किसी 6 लाख फिर ऐ मोड़ी गए जी पैसे तो आपां नूं इन्हां नूं देता जी 10 लाख क्योंकि साडा समझ लो 60 लाख गया पता 2 हज़ार भतीजर मेरा वह तो सानू 11 लाख इन्हें मैनू मोड़ता था जी 10 मेरे भतीजे नूं मोड़ता था 55 लाख लग्या मुड़िया 11 लाख 10 लाख मुड़े जी वह भी धक्के जी
ਉਹ ਵੀ ਵਿਚਾਰਾ ਚਲੋ ਮੈਡਮ ਨੇ ਸਾਡੇ ਕੋਈ ਪੈਸਾ ਨਹੀਂ ਲਿਆ, ਪੁਲਿਸ ਵਿਚਾਰੀ ਇਮਾਨਦਾਰ ਸੀ ਜੀ, ਇੱਕ ਰੁਪਈਆ ਨਹੀਂ ਸਾਡਾ ਪੁਲਿਸ ਲੱਗਿਆ ਜੀ। ਨਹੀਂ ਤੁਹਾਨੂੰ ਪਤਾ ਹੀ ਹੈ ਪੁਲਿਸ ਵਾਲੇ ਵੀ ਕਿਹੜੇ ਉਹ ਹੁੰਦੇ ਆ ਜੀ, ਇੱਕ ਰੁਪਈਆ ਨਹੀਂ ਲੱਗਿਆ ਜੀ। 11 ਲੱਖ ਰੁਪਈਆ ਵਿਚਾਰੀ ਨੇ, ਚਲੋ ਫਿਰ ਅਸੀਂ ਬਿਆਨ ਦੇ ਤੇ ਜਿੰਨੇ, ਮੈਂ ਕਿਹਾ ਜੋ ਮਿਲਿਆ ਉਹੀ ਸਹੀ। ਪਰ ਉਰੇ ਤਾਂ ਇਹ ਝੂਠ ਬੋਲ ਕੇ ਨਾ, ਜੇ ਸਹੀ ਗੱਲ ਦੱਸਣ ਜੀ ਫਿਰ ਤਾਂ ਕੋਈ ਬੰਦਾ ਇਹਨਾਂ ਦੇ ਕੋਲ ਜਾਂਦਾ ਹੀ ਨਹੀਂ ਹੈ ਜੀ। ਕਹਿਣਾ ਕੀ ਚਾਹੁੰਦੇ ਹੋ ਅੱਜ ਕੱਲ੍ਹ ਦੇ ਯੂਥ ਦੇ ਵਿੱਚ ਇਹ ਬੜੀਆਂ ਚੀਜ਼ਾਂ ਨੇ, ਤੁਹਾਡੇ ਵਾਲੀ ਕੰਮ ਜਿਹੜਾ ਕੀਤਾ ਏਜੰਟਾਂ ਨੇ, ਇੱਦਾਂ ਬਹੁਤ ਕਹਿੰਦੇ ਨੇ ਯਾਰ ਕੋਈ ਪਨਾਮਾ ਦੇ ਜੰਗਲ 'ਚ ਜਾਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ, ਕੀ ਕਹੋਗੇ? ਬਈ ਜਿਹੜਾ ਤਾਂ ਮਾੜਾ ਮੋਟਾ ਰੋਟੀ ਖਾਂਦਾ ਉਹ ਤਾਂ ਲੋੜ ਨਹੀਂ ਆਪਣਾ ਉਰੀ ਕਰ ਲਵੇ। ਜੇ ਕਿਤੇ ਜਾਣਾ ਵੀ ਆ ਵੀ, ਇਹ ਵੀ ਨਾ ਕਹੋ ਵੀ ਅਮਰੀਕਾ ਹੀ ਜਾਣਾ, ਯਾਰ ਕਿਤੇ ਛੋਟੀਆਂ ਕੰਟਰੀ ਜਾ ਕੇ ਉੱਥੇ ਆਪਣਾ ਸੈੱਟ ਕਰਕੇ ਕੰਮ, ਫਿਰ ਲੰਘ ਜਾਓ, ਹਾਂ 2 ਸਾਲ ਅਟਕ ਕੇ ਲੰਘ ਜਾਓ, ਲੇਟ ਲੰਘ ਜਾਓ, ਕਿਉਂਕਿ ਯਾਰ ਉਰੇ ਵੀ ਰਹਿ ਕੇ ਹੁਣ ਕੋਈ ਹੱਲ ਤਾਂ ਨਹੀਂ, ਰੁਜ਼ਗਾਰ ਨਹੀਂ ਕੋਈ ਬੰਦੇ, ਹੁਣ ਆਪਣੇ ਪਿੰਡਾਂ 'ਚ ਦੇਖ ਲਓ ਕਿੰਨੇ ਸਾਰੇ ਵਿਹਲੇ ਫਿਰਦੇ ਆਪਾਂ, ਹੁਣ ਕੰਮ ਵੀ ਹੈ ਨਹੀਂ ਕੋਈ। ਹੁਣ ਜਿਹਦੇ ਕੋਲ 1 ਕਿੱਲਾ 1.5 ਕਿੱਲਾ 2 ਕਿੱਲੋ ਕਰੇ ਵੀ ਕਿਹਾ ਯਾਰ, ਕਿੱਧਰ ਨੂੰ ਜਾਵੇ? ਪਰ ਮੈਂ ਤਾਂ ਇਹੀ ਗੱਲ ਕਹਿੰਦਾ ਵੀ ਜੇ 1 ਨੰਬਰ 'ਚ ਬਣ ਜਾਵੇ ਚਾਹੇ ਲੇਟ ਬਣ ਜਾਵੇ ਤਾਂ ਉਹ ਕੰਮ ਬਾਈ ਸਭ ਤੋਂ ਵਧੀਆ 1 ਨੰਬਰ ਵਾਲਾ। ਬਾਕੀ ਬਈ ਬਹੁਤਾ ਉਹ ਵੀ ਨਾ ਕਰਨ ਦੀ ਲੋੜ ਯਾਰ, ਬੜੇ ਦੇ 'ਚ ਨਾ ਜਾਓ, ਛੋਟੇ ਚਲੇ ਜਾਓ, ਖਾਣੀ ਤਾਂ ਰੋਟੀ ਹੋ ਆ ਬਾਈ। ਤਾਂ ਇਹ ਸੀ ਬਾਈ ਮਨਿੰਦਰ ਹੋਰੀ, ਜਿਨ੍ਹਾਂ ਨੇ 55 ਲੱਖ ਵੀ ਗਵਾ ਲਿਆ, 9 ਮਹੀਨੇ ਕੈਂਪਾਂ ਦੇ ਵਿੱਚ ਕੱਟ ਕੇ ਆਏ, ਉੱਥੇ ਦਾ ਟੋਰਚਰ ਵੀ ਝੱਲਿਆ ਅਤੇ ਆਪਣੀ ਜ਼ਿੰਦਗੀ ਦਾ ਤਕਰੀਬਨ 1 ਸਾਲ ਹੀ ਹੋ ਜਾਂਦਾ, ਸਾਲ ਖਰਾਬ ਕੀਤਾ ਅਤੇ ਉਸ ਤੋਂ ਬਾਅਦ ਫਿਰ ਪੰਜਾਬ 'ਚ ਮੁੜ ਕੇ ਆਏ ਅਤੇ ਆਪਣੇ ਪਿੰਡ ਦੇ ਵਿੱਚ ਹੀ ਬੈਠੇ ਨੇ। ਅਜਿਹੇ ਹੋਰ ਵੀ ਲੱਖਾਂ ਨੌਜਵਾਨ ਨੇ ਜਿਹੜੇ ਇੱਥੋਂ ਜਾਂਦੇ ਹੋਰ ਸੋਚ ਕੇ ਨੇ ਏਜੰਟਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਅਤੇ ਉੱਥੇ ਜਾ ਕੇ ਹਾਲਾਤ ਕੁਝ ਹੋਰ ਬਣ ਜਾਂਦੇ ਨੇ, ਪੈਸੇ ਵੀ ਜਾਂਦੇ ਨੇ ਅਤੇ ਹੋਰ ਵੀ ਚੀਜ਼ਾਂ ਹੁੰਦੀਆਂ ਨੇ। ਤਾਂ ਲੋੜ ਹੈ ਸਾਨੂੰ ਅਵੇਅਰ ਹੋਣ ਦੀ, ਸਾਨੂੰ ਜਾਗਰੂਕ ਹੋਣ ਦੀ ਕਿ ਐਸੇ ਤਰੀਕਿਆਂ ਨਾਲ ਨਾ ਜਾਈਏ, ਜਿਹੜੇ ਲੀਗਲ ਤਰੀਕੇ ਨੇ ਸਟੱਡੀ ਬੇਸ 'ਤੇ ਚਲੇ ਜਾਓ, ਕਿਸੇ ਹੋਰ ਤਰੀਕੇ ਨਾਲ ਚਲੇ ਜਾਓ, ਤਾਂ ਜੋ ਤੁਹਾਨੂੰ ਵੀ ਤੰਗੀ ਨਾ ਹੋਵੇ, ਘਰਦਿਆਂ ਨੂੰ ਵੀ ਤੰਗੀ ਨਾ ਹੋਵੇ, ਪੈਸਾ ਵੀ ਨਾ ਖਰਾਬ ਹੋਵੇ ਅਤੇ ਤੁਹਾਡਾ ਭਵਿੱਖ ਵੀ ਬਣ ਸਕੇ। ਕੈਮਰਾ ਪਰਸਨ ਧਰਮਪ੍ਰੀਤ ਸਿੰਘ ਦੇ ਨਾਲ ਰਾਜਵੀਰ ਸਿੰਘ, ਪ੍ਰੋ ਪੰਜਾਬ ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।